तेज कुरे, ए तेज कुरे। हाँ आ उठ के चाचू कर ला, आ देख दिन कैडा चढ़ गया, जा कर ले जा। बहू नहीं उठी है? मैं तो आख्या बहू उठ खड़ी होनी, आप ही कर लूगी। मैं ता पाई सी, वो उठी नहीं हजे। ओ कोई ना, पहला भी तो तुही कर दिया, जो हुण कर लेंगी फिर की फर्क पैंदा। ओ बहू हाले नवी नवी आई आ, आपे लग जू हौली हौली करना। लै दस, बहू ब्याह के लियांदी आ, कम करता करना ही है, घर भी संभालना है। मैं सारी उम्र ही करती सी। ओए ऐ नहीं करींदा, जानी बन के जा कर ला। ओ बहू तो जसा की सोचणगे भी हुणे हुणे आई आ, हुणे मैनूं चौंके चाढ़ता। ओए उठ के कर ला कम, फिर उन्हें करना सारी उम्र। चल उठ, तू कदे मेरे पक्ष की गल ना करी, आ लियानी है जा। ये तेज कौर भी ना, बस कई बारी जवाकों की अड़ी ते आ जाती है। चाह कर लगे दस की जोर लगता। चल मैं भी उठ के मुँह मत धोई लवा। दलजीत की गल उठना जनाब, बाहर देख किन्नी धुप चढ़ी पई है, तू हाले तक उसल बट्टे ले जानी यार। चल उठ यार। उठदी हां, थोड़ी देर होर पै लैन दो। जस्से पुत आ चाह लै जाना, ये बहू नूं फड़ा दे। आ पीना बेबे। देख ला दलजीत, मेरी बेबे किन्नी चंगी है, तेनू कम नू हाथ नहीं लाउण दी। चाह भी देख ला बेबे ने आपे बनाती अज। मैं ता जी करम वाली आ, मैनू इन्नी चंगी सस मिली आ। नाले तू ऐ करी, चाह ता बेबे ने बना ली, तू ना रोटी पानी ता आप कर ली। हाँ हाँ बना लूंगी मैं रोटी, वैसे मैनू लगदा मम्मी जी ने मैनू रोटी बनाने नहीं देनी। सच्ची ओ कहने हो जी, बड़ी चंगी सस मिली है मैनू ता। और की बेबे ता साड़ी गऊ है गऊ। नाले मैं चाह लियाना है, तू मुँह धो ला उठ के। है कहंदे ता हैगे आ कि मम्मी जी गऊ आ, फिर भी किसी नू इन्ने हल्के च नहीं लेना चाहिंदा, खास करके सस नू, की पता कदों सिंगा दे चक लवे। पर नहीं नहीं, इन्हां दे मम्मी जी तां बाले ही चंगे ने। मत्था टेकदा बेबे, जिउंदा रह पुत, लै चाह पी लो। ठीक है बेबे, पैरी पैना बापू। लिया भाई, लै चाह लै लो बापू। ओ जस्से। हाँ बापू। तू रोटी खा के जाएगा खेत का आके खाएगा? बापू रोटी खा के जाऊंगा हुण मैं, ओ नाले दलजीत कहिंदी सी भी मैं बनाउने रोटी पानी उठ के, बस चाह पी के बनाउंदी बापू। ठीक है बापू। चल जी मैं तेरी मर्जी। देखिया तेनू कहा था ना भी आपे लाओ जी हौली हौली करना, अज बनाओगी बहू रोटी सब्जी, हुण बह के खाया करांगे। मैं भी तो करती रही हैं, जिन्हें इन्ना क सुख नहीं देना फिर तो की करवाना। जदों मैं ब्याह के आई हाँ, थोड़ी माँ ने दूजे दिन चुल्हे ते बिठाता से कहनी पका रोटियां, मैं भी तो कर ही है, ये तो अं चली जाता। चल तू ए करी, चल नाल ला के करा दी बहू दे, बहू नू ए लगेगा बेबे मेरा किन्ना ख्याल रखती है, समझ गई? चंगा आ लै एक मिनट गिलास लै जी। ले भाई हुण खेत कनी केड़ा मार के आने, आके खाने बहुत हथ दी रोटी।
ਦਲਜੀਤ ਹਾਂ ਜੀ ਬਣ ਗਈ ਰੋਟੀ ਹਾਂ ਰੋਟੀ ਤਾਂ ਬਣ ਗਈ ਹੈ ਜੇ ਬਣ ਗਿਆ ਤਾਂ ਬੇਬੇ ਆਪ ਹੁੰਦੇ ਦੇ ਪਹਿਲਾਂ ਰੋਟੀ ਤਾਂ ਬਣ ਗਈ ਤੁਸੀਂ ਪਹਿਲਾਂ ਖਾ ਲਓ ਤੁਸੀਂ ਪੱਠੇ ਲੈਣ ਜਾਣਾ ਬੇਬੇ ਬਾਪੂ ਹੋਰਾਂ ਨੂੰ ਮੈਂ ਆਪੇ ਫੜਾ ਦੂੰਗੀ ਚੱਲ ਠੀਕ ਆ ਫਿਰ ਪਾ ਦੇ ਫਿਰ ਆ ਲਓ आलो बापू जी रोटी लो भाई आलो बेबे जी तुसी भी आ एक मिनट भाई आज तो पहली बारी रोटी बनाई है आ ले भाई शगन बापू जी रहन दो कोई नहीं ओ कोई ना भाई ले ला शगन होता है तो ले भी तेज करे हुन अपनी सारी उम्र बह के खान दिया बहू दे हाथ दी रोटी दे सब्जी घर वाले नु मिलदी आ इनू निशकार के खा समझी खा के देख ਮੈਂ ਕਿਹੜਾ ਆਪਦੇ ਸੱਸ ਸਹੁਰੇ ਨੂੰ ਨਹੀਂ ਖਵਾਈਆਂ ਉਹਨਾਂ ਨੂੰ ਮੰਜੇ 'ਤੇ ਬੈਠਿਆਂ ਨੂੰ ਫੜਾਉਂਦੀ ਸੀ ਪੈਰ ਪੂੰਜੇ ਨਹੀਂ ਸੀ ਲਾਇਆ ਉਹਨਾਂ ਨੇ ਨੀ ਆ ਕੀ ਬਣਾਤਾ ਕੀ ਹੋ ਗਿਆ ਹੋਇਆ ਕੀ ਨਹੀਂ ਬਹੂ ਉਰੇ ਆ ਹਾਂਜੀ ਆਈ ਹਾਏ ਮੈਂ ਮਰ ਜਾ ਕੀ ਹੋਇਆ ਮੰਮੀ ਜੀ ਨੀ ਆ ਦਾਲ ਬਣਾਈ ਆ ਕਿ ਪਾਣੀ ਘੋਲ ਕੇ ਦਿੱਤਾ ਮੈਨੂੰ ਕੀ ਗੱਲ ਹੋ ਗਈ ਸਵਾਦ ਨਹੀਂ ਬਣੀ ਦਾਲ ਨਹੀਂ ਸਵਾਦ ਕਿਹੜੀ ਹੈ ਇਹਦੇ ਵਿੱਚ ਕੁਛ ਵੀ ਨਹੀਂ ਪਾਇਆ ਨਾ ਨੂਣ ਨਾ ਮਿਰਚ ਨਾ ਕੁਛ ਕੀ ਬਣਾਇਆ ਇਹ ਨਹੀਂ ਆਹ ਦੇਖ ਨਹੀਂ ਪਾਣੀ ਭੰਗਲ ਪਾਣੀ ਅੱਡ ਫਿਰਦਾ ਦਾਲ ਅੱਡ ਫਿਰਦੀ ਆ ਨਹੀਂ ਐਂ ਬਣਾਈ ਦੀ ਹੁੰਦੀ ਆ ਮੰਮੀ ਜੀ ਅਸੀਂ ਤਾਂ ਘਰੇ ਨੂਣ ਮਿਰਚ ਘੱਟ ਹੀ ਪਾਉਂਦੇ ਸੀ ਸਾਡੇ ਘਰੇ ਤਾਂ ਐਵੇਂ ਬਣਾਉਂਦੇ ਸੀਗੇ ਦਾਲ ਸਬਜ਼ੀ ਤਾਂ ਹੀ ਮੈਂ ਇੱਥੇ ਵੀ ਘੱਟ ਹੀ ਪਾਇਆ ਮੇਰੇ ਮੰਮੀ ਕਹਿੰਦੇ ਹੁੰਦੇ ਸੀ ਵੀ ਜੇ ਆਪਾਂ ਲੂਣ ਜ਼ਿਆਦਾ ਪਾਉਣੇ ਆ ਸਬਜ਼ੀ 'ਚ ਬਲੱਡ ਪ੍ਰੈਸ਼ਰ ਵੱਧ ਜਾਂਦਾ ਤੁਸੀਂ ਮੈਨੂੰ ਲੱਗਦਾ ਲੂਣ ਮਿਰਚ ਤੇਜ਼ ਖਾਂਦੇ ਹੋ ਲੈ ਹੋਰ ਜਿੰਨਾ ਟਾਈਮ ਮੂੰਹ ਨਾ ਮੱਚੇ ਉਨਾ ਟਾਈਮ ਸਬਜ਼ੀ ਦਾ ਕੀ ਖਾਣ ਹੋਇਆ ਮੈਨੂੰ ਨਹੀਂ ਭੋਰਾ ਸਵਾਦ ਲੱਗੀ ਉਹ ਭਾਈ ਬਹੂ ਲੂਣ ਮਿਰਚ ਦਾ ਇੱਕ ਬਹਾਨਾ ਇਹਦਾ ਬਲੱਡ ਪ੍ਰੈਸ਼ਰ ਬਿਨਾਂ ਲੂਣ ਮਿਰਚ ਤੋਂ ਹੀ ਵਧਿਆ ਰਹਿੰਦਾ ਇਹਦੀ ਤਾਂ ਆਦਤ ਆ ਦੂਏ ਦੇ ਕੰਮ 'ਚ ਨਗੋਝ ਕੱਢਣ ਦੀ ਤੂੰ ਗੁੱਸਾ ਨਾ ਕਰੀ ਭਾਈ ਲੈ ਦੱਸ ਜੇ ਬਹੂ ਤੋਂ ਗਲਤੀ ਹੋਈ ਆ ਫਿਰ ਹੀ ਕਿਹਾ ਮੈਂ ਜੇ ਬਹੂ ਨੂੰ ਗਲਤੀ ਨਹੀਂ ਦੱਸੂਗੀ ਉਹ ਠੀਕ ਕਿਵੇਂ ਕਰੂਗੀ ਦੇਖ ਕੁੜੇ ਬਹੂ ਮੈਨੂੰ ਤਾਂ ਦਾਲ ਸਬਜ਼ੀ ਕਰਾਰੀ ਚਾਹੀਦੀ ਆ ਮੈਨੂੰ ਨਹੀਂ ਇਹ ਪਾਣੀ ਪੰਗਲ ਜਾਂ ਸਵਾਲ ਲੱਗਦਾ ਚਲੋ ਕੋਈ ਨਹੀਂ ਮੰਮੀ ਜੀ ਠੀਕ ਹੈ ਜੇ ਤੁਹਾਨੂੰ ਕਰਾਰੀ ਦਾਲ ਸਬਜ਼ੀ ਪਸੰਦ ਆ ਨਾ ਮੈਂ ਤੁਹਾਨੂੰ ਕਰਾਰੀ ਬਣਾ ਦਿਆ ਕਰੂੰ ਉਹ ਚੱਲ ਕਹਿ ਤਾਂ ਹੁਣ ਇੱਕ ਵਾਰੀ ਸੁਣ ਲਿਆ ਨੇ ਹੈਂ ਤੂੰ ਤਾਂ ਮਗਰੇ ਪੈ ਜਾਂਦੀ ਅਗਲੇ ਦੇ ਤੂੰ ਚੁੱਪ ਕਰ ਤੈਨੂੰ ਬੜਾ ਪਤਾ ਜਨਾਨੀਆਂ ਦੇ ਕੰਮ ਦਾ ਦੇਖ ਕੁੜੇ ਬਹੂ ਚੁੱਲ੍ਹੇ ਚੌਂਕੇ ਦਾ ਕੰਮ ਹਰ ਇੱਕ ਕੁੜੀ ਨੂੰ ਆਉਂਦਾ ਹੀ ਹੁੰਦਾ ਜੇ ਤੈਨੂੰ ਨਹੀਂ ਪਤਾ ਲੱਗਦਾ ਮੈਨੂੰ ਪੁੱਛ ਮੈਂ ਦੱਸੂਗੀ ਤੈਨੂੰ ਵੀ ਕਿੰਨਾ ਲੂਣ ਮਿਰਚ ਪਾਈਦਾ ਚੰਗਾ ਮੰਮੀ ਉਹ ਤੂੰ ਆਰਾਮ ਨਾਲ ਗੱਲ ਕਰ ਲੈਂਦੀ ਬਹੂ ਕੀ ਸੋਚੂਗੀ ਸੋਚੀ ਜਾਣ ਦੇ ਜਿਹਨੇ ਸੋਚਣਾ ਗਾ ਮੈਂ ਤਾਂ ਜੱਸੇ ਦੇ ਬਹੂ ਨੂੰ ਉੱਦਾਂ ਹੀ ਰੱਖੂੰ ਜਿਵੇਂ ਮੈਨੂੰ ਤੇਰੀ ਮਾਂ ਰੱਖਦੀ ਸੀ ਤੂੰ ਖਾਣੀ ਆ ਹਾਂ ਹਾਂ ਮੈਂ ਤਾਂ ਖਾ ਰਿਹਾ ਹਾਂ ਮੈਥੋਂ ਨਹੀਂ ਖਾਈ ਜਾਂਦੀ ਇਹ ਚੱਲ ਦਫਾ ਹੋ ਇਹ ਤੇਜ਼ ਕਰੋ ਵੀ ਨਾ ਮਗਰੇ ਪੈ ਜਾਂਦੇ ਅਗਲੇ ਦੇ ਚਲੋ ਮਨਾ ਰੋਟੀ ਖਾ ਕੇ ਤਾਂ ਸਾਲੇ ਕੋਲ ਚੱਲਦੇ ਹਾਂ ਜੇ ਘਰਾਂ ਬੈਠੇ ਰਹੇ ਇਹਦੀ ਬੁੜਬੁੜ ਸੁਣਨੀ ਪਊ ਇਹਨੇ ਕਿਹੜਾ ਬੋਲਣ ਹਟਣਾ ਇੰਨੀ ਸਵਾਦ ਦਾਲ ਬਣਾਈ ਆ ਬਹੂ ਨੇ ਇਹਦੇ ਨਖਰੇ ਹੇਠ ਨਹੀਂ ਆਉਂਦੀ ਸਾਰੀ ਲੱਸੀ ਕਰਕੇ ਰੱਖਤੀ ਦੇਖੀ ਕਿੰਨੀ ਵਧੀਆ ਦਾਲ ਬਣਾ ਕੇ ਦਿੱਤੀ ਸੀ ਉਹੀ ਬਸ ਬਿਨਾਂ ਗਲਤ ਨੂੰ ਗੋਚਾ ਕੱਢਣ ਦੀ ਆਦਤ ਹੈ ਪਤਾ ਨਹੀਂ ਕਿਉਂ ਮੰਮੀ ਇੰਨੇ ਨਖਰੇ ਕਰਦੀ ਹੈ ਪਤਾ ਨਹੀਂ ਦਲਜੀਤ ਦਾ ਦਿਲ ਲੱਗਿਆ ਕਿ ਨਹੀਂ ਮੈਂ ਫੋਨ ਕਰਕੇ ਪਤਾ ਕਰਦੀ ਹਾਂ ਹੈ
ਬੇਬੀ ਦਾ ਫੋਨ। ਹੈਲੋ। ਹਾਂ ਬੀਬੀ, ਕਿਵੇਂ ਆ ਤੂੰ? ਮੈਂ ਤਾਂ ਠੀਕ ਹੈ ਪੁੱਤ, ਤੂੰ ਦੱਸ, ਤੇਰਾ ਜੀ ਲੱਗ ਗਿਆ? ਹਾਂ ਬੀਬੀ, ਜੀ ਤਾਂ ਲੱਗ ਗਿਆ। ਨਹੀਂ ਦਲਜੀਤ, ਤੂੰ ਤਾਂ ਸਹੁਰੇ ਜਾ ਕੇ ਪੁੱਤ 2 ਦਿਨ ਜੇ ਮਾਂ ਨੂੰ ਭੁੱਲ ਗਈ। ਮੈਨੂੰ ਲੱਗਦਾ ਤੇਰੀ ਸੱਸ ਨਾ ਤੈਨੂੰ ਬਹੁਤ ਪਿਆਰ ਕਰਦੀ ਹੋਊ, ਜਿਹੜੀ ਮਾਂ ਦੀ ਯਾਦ ਨਹੀਂ ਆਈ ਤੈਨੂੰ। ਨਹੀਂ ਨਹੀਂ ਬੀਬੀ, ਉਹ ਗੱਲ ਨਹੀਂ, ਮੈਂ ਕਰਨਾ ਹੀ ਸੀ ਤੈਨੂੰ ਫੋਨ। ਨਹੀਂ ਦਲਜੀਤ, ਕਿਵੇਂ ਆ ਤੇਰੇ ਸਹੁਰੇ? ਮੇਰਾ ਮਤਲਬ ਸੁਭਾਅ ਸੁਭੂ ਠੀਕ ਹੈ ਸਾਰਿਆਂ ਦਾ? ਬੀਬੀ ਦੇਖੀ, ਬਾਕੀ ਤਾਂ ਸਾਰਿਆਂ ਦਾ ਸੁਭਾਅ ਬਹੁਤ ਵਧੀਆ, ਬਸ ਮੈਨੂੰ ਨਾ ਮੇਰੀ ਸੱਸ ਦਾ ਸੁਭਾਅ ਗੁੱਸੇ ਖੋ ਜਿਹਾ ਲੱਗਿਆ। ਕਿਉਂ, ਕੀ ਗੱਲ ਹੋ ਗਈ ਕੁੜੇ? ਦੇਖੀ, ਅੱਜ ਮੈਂ ਦਾਲ ਸਬਜ਼ੀ ਬਣਾਈ ਤੇ ਮੰਮੀ ਨੂੰ ਪਸੰਦ ਹੀ ਨਹੀਂ ਆਈ, ਕਹਿੰਦੀ ਲੂਣ ਮਿਰਚ ਇੰਨਾ ਘੱਟ ਪਾਇਆ। ਜੇ ਮੈਂ ਕਿਹਾ ਵੀ ਸਾਡੇ ਤਾਂ ਘੱਟ ਹੀ ਖਾਂਦੇ ਸੀ ਲੂਣ ਮਿਰਚ ਤਾਂ ਇੱਦਾਂ ਬਣਾਈ ਆ, ਮੈਨੂੰ ਕਹਿੰਦੀ ਸਾਡੇ ਤਾਂ ਕਰਾਰੀ ਸਬਜ਼ੀ ਖਾਂਦੇ ਆ, ਮੈਨੂੰ ਨਹੀਂ ਪਸੰਦ ਇਹ ਪਾਣੀ ਜਾ। ਨਹੀਂ ਚੱਲ, ਇਹ ਕਿਹੜੀ ਗੱਲ ਹੈ, ਲੂਣ ਮਿਰਚ ਵੱਧ ਪਾ ਦਿਆ ਕਰ ਭੋਰਾ ਸਬਜ਼ੀ 'ਚ, ਹੋਰ ਕੀ ਆ। ਬੇਬੇ ਦੇਖੀ, ਮੈਨੂੰ ਤਾਂ ਮੇਰੀ ਸੱਸ ਅੜਬ ਜਿਹੀ ਲੱਗਦੀ ਆ, ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ, ਇਹਦਾ ਤਾਂ ਬੇਹਿਸਾਬੀ ਜੀ ਆ। ਮੇਰਾ ਸਹੁਰਾ ਵੀ ਕਹਿੰਦਾ ਸੀ ਵੀ ਇਹਨੂੰ ਤਾਂ ਆਦਤ ਹੈ ਨਾ ਗੋਚਾ ਕੱਢਣ ਦੀ, ਗੁੱਸਾ ਨਾ ਕਰੀ, ਇਹ ਤਾਂ ਬੋਲਦੀ ਰਹਿੰਦੀ ਹੈ। ਨਹੀਂ ਚੱਲ ਕੋਈ ਨਾ, 10-20 ਦਿਨ 'ਚ ਸਭ ਕੁਛ ਠੀਕ ਹੋ ਜੂ, ਸਾਰਾ ਪਤਾ ਲੱਗ ਜਾਣਾ ਤੈਨੂੰ ਕਿਵੇਂ ਕਰਦੇ ਕਿਵੇਂ ਨਹੀਂ। ਹੋਰ ਦੱਸ ਪੁੱਤ, ਜੱਸਾ ਤਾਂ ਨਹੀਂ ਤੈਨੂੰ ਕੁਛ ਕਹਿੰਦਾ? ਉਹਨੇ ਤਾਂ ਕੀ ਕਹਿਣਾ ਬੇਬੇ, ਉਹਦਾ ਸੁਭਾਅ ਤਾਂ ਬਹੁਤ ਵਧੀਆ ਹੈ, ਉਹ ਵੀ ਖੇਤ ਗਏ ਹੋਏ ਆ ਪੱਠੇ ਲੈਣ, ਆਉਂਦੀ ਹੋਣੇ ਆ। ਲੈ ਮੈਨੂੰ ਲੱਗਦਾ ਆਈ ਗਏ, ਕਿੱਡੀ ਵੱਡੀ ਉਮਰ ਹੈ। ਜੱਸ ਆ ਗੱਲ ਕਰਿਓ, ਬੀਬੀ ਦਾ ਫੋਨ ਆਇਆ ਪਿੰਡੋਂ। ਆ ਲੋ। ਆ ਬੀਬੀ ਮੱਥਾ ਟੇਕਦਾ, ਹੋਰ ਸਿਹਤਾਂ ਚੰਗੀਆਂ ਤੁਹਾਡੀਆਂ? ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਣ, ਸਿਹਤਾਂ ਵੀ ਚੰਗੀਆਂ ਪੁੱਤ ਮੇਰੀਆਂ। ਮੈਂ ਕਹਿੰਦੀ ਸੀ ਜੱਸੇ ਪੁੱਤ, ਤੁਸੀਂ ਗੇੜਾ ਮਾਰ ਜਾਂਦੇ, ਮੈਨੂੰ ਮਿਲ ਜਾਂਦੇ, ਮੇਰਾ ਨਾ ਮਿਲਣ ਤੁਹਾਨੂੰ ਬੜਾ ਹੀ ਦਿਲ ਕਰਦਾ ਸੀਗਾ। ਕੋਈ ਗੱਲ ਨਹੀਂ ਬੀਬੀ, ਆ ਜਾਵਾਂਗੇ ਅਸੀਂ, ਮਾਰ ਜਾਵਾਂਗੇ ਗੇੜਾ। ਦਲਜੀਤ ਵੀ ਆਖੀ ਜਾਂਦੀ ਸੀ ਵੀ ਜਾ ਕੇ ਆਉਣਾ, ਕਹਿੰਦੀ ਜੀ ਨਹੀਂ ਲੱਗਦਾ ਹੈਗਾ ਮੇਰਾ। ਮੈਂ ਬੱਸਾਂ ਦੇ ਵਿੱਚ ਕਿੱਥੇ ਧੱਕੇ ਖਾਂਦੀ ਫਿਰੂੰਗੀ। ਆ ਜਾਓ ਤੁਸੀਂ ਕਿਸੇ ਦਿਨ, ਮਾਰ ਜਾਓ ਗੇੜਾ। ਨਾ ਫਿਰ ਨਹੀਂ, ਫਿਰ ਨਹੀਂ, ਫਿਰ ਤਾਂ ਫਸਲਵਾੜੀ ਸਾਂਭਣੀ ਆ, ਟਾਈਮ ਲੱਗ ਜਾਣਾ, ਟਾਈਮ ਨਹੀਂ ਲੱਗਣਾ ਫਿਰ। ਅਸੀਂ ਕੱਲ੍ਹ ਹੀ ਆ ਜਾਂਦੇ ਬੀਬੀ। ਕੱਲ੍ਹ ਆ ਜਾਓ ਪੁੱਤ, ਕੋਈ ਨਾ, ਫਿਰ ਨਹੀਂ ਸਾਡੇ ਤੋਂ ਵੀ ਨਾ ਹੋਣਾ। ਚੱਲ ਠੀਕ ਹੈ ਪੁੱਤ, ਆਪਣਾ ਖਿਆਲ ਰੱਖਿਓ। ਚੱਲ ਚੰਗਾ ਬੀਬੀ, ਸਤਿ ਸ਼੍ਰੀ ਅਕਾਲ ਫਿਰ। ਦਲਜੀਤ, ਬੀਬੀ ਕਹਿੰਦੀ ਸੀ ਮੇਰਾ ਜੀ ਉਧਰਿਆ ਪਿਆ, ਮਿਲ ਕੇ ਜਾਓ ਕਹਿੰਦੀ। ਲੈ ਮੈਂ ਤਾਂ ਆਪ ਤੁਹਾਨੂੰ ਕਿਹਾ ਸੀ ਵੀ ਚੱਲੀਏ, ਆਪਾਂ ਕੱਲ੍ਹ ਨੂੰ ਚੱਲੀਏ। ਹਾਂ ਕੱਲ੍ਹ ਚੱਲਦੇ ਹਾਂ ਆਪਾਂ, ਫਿਰ ਨਹੀਂ ਟਾਈਮ ਟੂ ਲੱਗਣਾ ਆਪਣਾ। ਬਸ ਠੀਕ ਹੈ, ਤੁਸੀਂ ਨਾ ਮੰਮੀ ਜੀ ਹੋਰਾਂ ਨੂੰ ਦੱਸ ਦਿਓ ਵੀ ਕੱਲ੍ਹ ਨੂੰ ਅਸੀਂ ਜਾਣਾ, ਨਹੀਂ ਫਿਰ ਐਵੇਂ ਗੁੱਸਾ ਕਰਨਗੇ ਵੀ ਦੱਸ ਕੇ ਨਹੀਂ ਗਏ। ਉਹ ਕੋਈ ਨਾ, ਦੱਸ ਦਾਂਗੇ, ਮੰਮੀ ਉਹਨਾਂ ਦਾ ਕੋਈ ਚੱਕਰ ਨਹੀਂ ਹੈ ਇੰਨਾ, ਠੀਕ ਹੈ। ਫਿਰ ਵੀ ਕਹਿ ਦਿਓ ਨਾ ਇੱਕ ਵਾਰ, ਫਿਰ ਕਹਿਣਗੇ ਦੱਸ ਕੇ ਨਹੀਂ ਗਏ। ਚੱਲ ਮੈਂ ਕਹਿਣਾ ਫਿਰ, ਹੈ ਤੂੰ ਹੋਲਾ ਤਿਆਰ ਤੁਰ ਆਪਣਾ ਹੈ। ਕੁੜੇ ਬਹੂ। ਹਾਂਜੀ ਮੰਮੀ। ਕਿੱਧਰ ਤਿਆਰ ਹੋਈ ਜਾਂਦੀ ਆ? ਮੰਮੀ ਤੁਹਾਨੂੰ ਦੱਸਿਆ ਨਹੀਂ ਜੱਸ ਨੇ ਵੀ ਬੀਬੀ ਹੋਰਾਂ ਨੂੰ ਮਿਲਣ ਚੱਲੇ ਆ? ਹਾਂ ਹਾਂ ਦੱਸਿਆ ਤਾਂ ਸੀ। ਕੁੜੇ ਬਹੂ, ਤੂੰ ਇਸ ਘਰ ਦੇ ਵਿੱਚ ਵਿਆਹ ਕੇ ਆਈ ਹੈ, ਇਸ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੀ ਹੈ। ਜੇ ਤੂੰ ਆਈ ਅੰਦਰ ਬਾਹਰ ਘੁੰਮਦੀ ਰਹੀ ਫਿਰ ਘਰ ਦੀ ਜ਼ਿੰਮੇਵਾਰੀ ਕਿਵੇਂ ਸੰਭਾਲੇਂਗੀ? ਮੰਮੀ ਹੁਣ ਮਿਲਣ ਤਾਂ ਜਾਣਾ ਹੀ ਆ ਨਾ। ਮੈਂ ਪੁੱਤ ਤੈਨੂੰ ਮਿਲਣ ਤੋਂ ਨਹੀਂ ਰੋਕਦੀ, ਜਾ ਕੇ ਮੁੜ ਆਈ। ਅੱਛਾ ਪਿੱਛੋਂ ਡੰਗਰ ਬੱਛੇ ਦਾ ਵੀ ਔਖਾ ਹੈ, ਜੁੱਲੇ ਚੌਂਕੇ ਦਾ ਵੀ ਔਖਾ ਹੈ ਪੁੱਤ। ਦੇਖ ਭਾਈ ਕੁੜੇ, ਸਾਡੇ ਤੋਂ ਨਹੀਂ ਹੁੰਦਾ, ਸਾਰੀ ਉਮਰ ਕੀਤਾ। ਚਲੋ ਕੋਈ ਨਹੀਂ, ਆ ਜਾਵਾਂਗੇ ਅਸੀਂ ਸ਼ਾਮ ਤੱਕ, ਜਿੰਨਾ ਕੁ ਹੋਇਆ ਕਰ ਲਿਓ, ਨਹੀਂ ਮੈਂ ਆਪੇ ਆ ਕੇ ਕੰਮ ਕਰ ਲੂੰ। ਦਲਜੀਤ। ਹਾਂਜੀ। ਹੋ ਗਏ ਤਿਆਰ, ਚੱਲੀਏ ਫਿਰ ਆਪਾਂ, ਉਹ ਸ਼ਾਮ ਨੂੰ ਟਾਈਮ ਨਾਲ ਮੁੜਨਾ ਵੀ ਆ ਫਿਰ। ਹਾਂਜੀ ਹਾਂਜੀ ਚੱਲਦੇ ਹਾਂ। ਮੰਮੀ ਜੀ ਰੋਟੀਆਂ ਬਣਾਈਆਂ ਪਈਆਂ,
सब्जी बनाई पई आ। जे नून मिर्च घट लग्या ना तां पा लियो होर। दुध गर्म कर लियो नाले। झाड़ू मैं लाता, जे पोछा लगदा होया तां ला लियो। बाकी सारा काम मैं करता, असी चलदे आ। चंगा बेबे चलदे आ। सी फिर है चंगा पुत्त। ले देखी 50 काम गणे आ गई। कहनी मैं सारे काम करते। नहीं तेज कुरे, तैनू तेज होना पैना, नहीं तो सरते बह जू। कोई ना आउन दे। ਕਿਹੜੇ ਟਾਈਮ ਦਾ ਫੋਨ ਕਰਿਆ ਹੋਇਆ? ਹੁਣ ਤੱਕ ਨਹੀਂ ਆਏ। ਲੈ ਦੱਸ, ਪਤਾ ਨਹੀਂ ਕਿੱਥੇ ਰਹਿ ਗਏ। ਹੈਂ, ਆ ਗਈ ਮੇਰੀ ਧੀ? ਹੋਰ ਦੱਸ ਦਲਜੀਤ। ਬੇਬੇ ਸਤਿ ਸ਼੍ਰੀ ਅਕਾਲ। ਲੈ ਪੁੱਤ, ਮੇਰਾ ਤਾਂ ਵਾਲੇ ਦਿਲ ਉਧਰਿਆ ਪਿਆ ਸੀ। ਮੱਥੜੇ ਦਾ ਬੀਬੀ ਜਿਉਂਦਾ ਰਹਿ ਪੁੱਤ। ਹੋਰ ਠੀਕ ਹੈ ਤੂੰ? ਹਾਂ ਬੀਬੀ। ਬੀਬੀ ਬਾਲੀ ਤਰਸੇ ਪਏ ਸੀ ਤੁਸੀਂ ਹੈ ਮੈਨੂੰ ਮਿਲਣ ਨੂੰ। ਲੈ ਹੋਰ ਪੁੱਤ, ਮੇਰਾ ਤਾਂ ਵਾਲਾ ਹੀ ਦਿਲ ਕਰਦਾ ਸੀ ਤੁਹਾਨੂੰ ਮਿਲਣ ਨੂੰ। ਮੈਂ ਕਿਹਾ ਮੇਰੀ ਧੀ ਪਤਾ ਨਹੀਂ ਕਦੋਂ ਆਊਗੀ ਮਿਲਣ। ਹੋਰ ਦੱਸੋ ਪੁੱਤ, ਪਹਿਲਾਂ ਚਾਹ ਬਣਾਵਾਂ ਕਿ ਰੋਟੀ? ਬੀਬੀ ਚਾਹ ਪਾਣੀ ਤਾਂ ਆਪਾਂ ਬਾਅਦ 'ਚ ਪੀਵਾਂਗੇ, ਪਹਿਲਾਂ ਨਾ ਤੁਸੀਂ ਮੇਰੇ ਕੋਲ ਬੈਠ ਕੇ ਗੱਲਾਂ ਕਰ ਲਓ। ਚਾਹ ਮੈਂ ਆਪੇ ਬਣਾ ਲਿਆਉਂਗੀ। ਲੈ ਦੱਸ ਕੁੜੇ, ਤੂੰ ਤਾਂ ਪ੍ਰਾਹੁਣੀ ਹੈ, ਮੈਂ ਆਪੇ ਬਣਾ ਕੇ ਲਿਆਉਂਗੀ ਚਾਹ? ਬੀਬੀ ਕੀ ਗੱਲਾਂ ਕਰੀ ਜਾਂਦੇ ਹੋ, ਇਸੇ ਘਰ 'ਚੋਂ ਗਈ ਹਾਂ ਮੈਂ, ਇੱਥੇ ਪੜ੍ਹੀ ਲਿਖੀ ਹਾਂ, ਇੱਥੇ ਵੱਡੀ ਹੋਈ ਹਾਂ, ਹੁਣ ਮੈਂ ਪ੍ਰਾਹੁਣੀ ਹੋ ਗਈ। ਕੁੜੀ ਦਾ ਅਸਲੀ ਘਰ ਉਹਦਾ ਸਹੁਰਾ ਘਰ ਹੀ ਹੁੰਦਾ, ਪੇਕਾ ਨਹੀਂ ਹੁੰਦਾ। ਇੱਥੇ ਤਾਂ ਬਸ ਹੁਣ ਤੂੰ ਪ੍ਰਾਹੁਣੀ ਹੋ ਹੈ। ਉਹ ਦਲਜੀਤ, ਉਹ ਚੱਲ ਬਣਾ ਲੈਣਾ ਤੇ ਬੇਬੇ ਨੂੰ ਚਾਹ, ਤੂੰ ਬਹਿ ਜਾ। ਲੈ ਪੁੱਤ ਤੁਸੀਂ ਬੈਠੋ, ਮੈਂ ਹੁਣੇ ਚਾਹ ਬਣਾ ਕੇ ਲਿਆਈ। ਦਲਜੀਤ ਕੀ ਗੱਲ, ਬੜਾ ਮੂੰਹ ਜਿਹਾ ਬਣਾਇਆ, ਦਾਸ ਬੈਠੀ ਹੈ? ਕੁਛ ਨਹੀਂ ਯਾਰ, ਮੈਨੂੰ ਤਾਂ ਨਾ ਮੰਮੀ ਦੀਆਂ ਗੱਲਾਂ ਨੇ ਸੋਚੇ 'ਚ ਪਾਤਾ। ਪੇਕੇ ਕਹਿ ਦਿੰਦੇ ਆ ਸਹੁਰਾ ਘਰ ਕੁੜੀ ਦਾ ਅਸਲੀ ਘਰ ਹੁੰਦਾ, ਸਹੁਰੇ ਕਹਿ ਦਿੰਦੇ ਆ ਪੇਕਾ ਘਰ ਕੁੜੀ ਦਾ ਅਸਲੀ ਘਰ ਹੁੰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੁੜੀਆਂ ਦਾ ਆਪਦਾ ਘਰ ਕਿਹੜਾ ਹੁੰਦਾ। ਉਹ ਹੈ ਕਮਲੀ, ਇਹ ਤਾਂ ਜੁੱਗਾ ਜੁੱਗਾ ਤੋਂ ਆਈ ਚੱਲਦਾ ਆਇਆ। ਆਪਾਂ ਨਹੀਂ ਕੀਤਾ ਆਪਣੀ ਰੱਜੋਂ ਦਾ ਵਿਆਹ, ਵੀ ਉਹਦਾ ਕਦੇ ਫੋਨ ਤੱਕ ਨਹੀਂ ਆਇਆ ਆਪਾਂ ਨੂੰ। ਆਪਣੇ ਘਰੇ ਸੁੱਗੀ ਵੱਸਦੀ ਆ ਉਹ। ਚੱਲ ਛੱਡ। ਲੈ ਪੁੱਤ ਚਾਹ ਪੀ ਲੈ। ਲੈ ਤੀ ਹੈ ਤੂੰ ਵੀ। ਹੁਣ ਦੱਸ ਪੁੱਤ ਕੀ ਖਾਊ ਪੀਊਂਗੇ ਤੁਸੀਂ, ਮੈਂ ਉਹੀ ਕੁਛ ਬਣਾ ਕੇ ਦਊਂਗੀ। ਨਾ ਨਾ ਬੀਬੀ ਰਹਿਣ ਦੇ, ਸਾਰਾ ਟਾਈਮ ਤਾਂ ਤੂੰ ਰੋਟੀਆਂ ਬਣਾਉਣ ਤੇ ਲਾ ਦੇਂਗੀ, ਸਾਡੇ ਕੋਲ ਕਦੋਂ ਬੈਠੇਂਗੀ? ਲੈ ਆਏ ਮੈਂ ਖਾਣੇ ਤੋਂ ਬਿਨਾਂ ਕਿਕਣਾ ਜਾਣ ਦੇ ਦੂੰਗੀ ਤੁਹਾਨੂੰ? ਹੈ ਮਸਾਂ ਤਾਂ ਪੁੱਤ ਤੁਸੀਂ ਆਏ ਹੈ ਮੈਨੂੰ ਮਿਲਣ ਲਈ। ਬੇਬੇ ਅਸੀਂ 2 ਕੜੀ ਮਿਲਣ ਆਏ ਹਾਂ, ਆ ਰੋਟੀ ਰੁਟੀ ਵਾਲੀ ਖਿੱਚਣ ਨਾ ਕਰੋ। ਨਾ ਪੁੱਤ, ਰੋਟੀ ਖਾਏ ਬਿਨਾਂ ਨਹੀਂ ਜਾਣ ਦਿੰਦੀ ਮੈਂ ਤੁਹਾਨੂੰ। ਲੈ ਤੁਸੀਂ ਬੈਠੋ, ਮੈਂ ਬਣਾਉਣੀ ਤੁਹਾਡੇ ਲਈ 2-2 ਪਰੌਂਠੇ। ਚਾਹ ਤਾਂ ਪੀ ਲੈ ਬੀਬੀ। ਕੋਈ ਨਾ ਪੁੱਤ, ਬਾਅਦ 'ਚ ਪੀ ਲੂੰਗੀ ਮੈਂ ਚਾਹ। ਲੈ ਮੈਨੂੰ ਲੱਗਦਾ ਅੱਜ ਨਹੀਂ ਆਉਂਦੇ, ਨਾਲੇ ਮੈਂ ਕਿਹਾ ਸੀ ਵੀ ਮੁੜਿਆ ਆਇਓ ਸ਼ਾਮੀ। ਮੈਨੂੰ ਤਾਂ ਲੱਗਦਾ ਰੋਟੀ ਟੁੱਕਦਾ ਮੈਨੂੰ ਕਰਨਾ ਪੈਣਾ। ਉਹ ਜਦ ਕਹਿ ਕੇ ਗਏ ਨੇ ਆ ਜਾਣਗੇ, ਕਈ ਵਾਰੀ ਟਾਈਮ ਲੱਗ ਜਾਂਦਾ ਗਏ ਬੰਦੇ ਨੂੰ। ਤੂੰ ਹੀ ਨਾ ਗੱਲ ਵਧਾ ਲਿਆ ਕਰ, ਮੁੜ ਆਉਣਗੇ। ਤੂੰ ਐਂ ਕਰ, ਇੰਨੇ ਨੂੰ ਸਬਜ਼ੀ ਸੁਬਜ਼ੀ ਕੱਟ ਲਾ, ਬਹੂ ਨੂੰ ਮਾੜਾ ਮੋਟਾ ਸਿਖਾਲਾ ਹੋਜੂ ਆਈ ਨੂੰ, ਕਈ ਵਾਰੀ ਮੁੜਦੇ ਖੁੜਦੇ ਹਨੇਰਾ ਹੋ ਜਾਂਦਾ। ਤੁਹਾਨੂੰ ਨਹੀਂ ਪਤਾ ਹੈਗਾ ਜਾਣ ਕੇ ਲੇਟ ਆਊਗੀ, ਵੀ ਚੁੱਲ੍ਹੇ ਚੌਂਕੇ ਦਾ ਕੰਮ ਕਰਨਾ ਪਊਗਾ। ਮੈਂ ਕੀ ਜਾਣਦੀ ਨਹੀਂ, ਬੜੀ ਖਰਾਬ ਹੈ ਮਿਸਣੀ ਜੀ। ਲੈ ਉਹ ਆ ਗਏ, ਕਹਿੰਦੀ ਤਾਂ ਆਉਂਦੇ ਨਹੀਂ। ਆ ਜਾ ਭਾਈ। ਪੈਰੀ ਪੈਣੀ ਹੈ ਬਾਪੂ ਜੀ। ਜਿਉਂਦੇ ਰਹੇ ਭਾਈ। ਪੈਰੀ ਪੈਣਾ ਬਾਪੂ? ਹਾਂ ਠੀਕ ਆ ਭਾਈ। ਪੈਰੀ ਪੈਣਾ ਬੇਬੇ? ਜਿਉਂਦਾ ਰਹੇ। ਹੋਰ ਭਾਈ ਠੀਕ ਠਾਕ? ਹਾਂਜੀ ਵਧੀਆ ਬਾਪੂ ਜੀ, ਤੁਸੀਂ ਦੱਸੋ। ਹੋਰ ਭਾਈ ਤੇਰੀ ਮਾਂ ਠੀਕ ਸੀ? ਹਾਂਜੀ ਬਾਪੂ ਜੀ ਵਧੀਆ ਸੀ। ਬੇਜਸਿਆ? ਹਾਂ ਬੇਬੇ। ਤੈਨੂੰ ਰੱਖਿਆ ਨਹੀਂ ਸੱਸ ਨੇ? ਨਹੀਂ ਨਹੀਂ, ਉਹ ਤਾਂ ਰੱਖਦੇ ਸੀ, ਕਹਿੰਦੇ 2-4 ਦਿਨ ਲਾ ਜਾਓ, ਰੋਟੀ ਬਣਾਉਣ ਲੱਗੇ ਸੀ ਉਹ। ਸਾਨੂੰ ਐ ਸੀ ਵੀ ਘਰੇ ਮੁੜਾਈਏ ਟਾਈਮ ਨਾਲ ਸ਼ਾਮ ਨੂੰ। ਮੰਮੀ ਜੀ, ਬੀਬੀ ਜੀ ਤਾਂ ਕਹਿੰਦੇ ਸੀ ਵੀ ਤੁਸੀਂ ਰਹਿ ਜਿਓ, ਪਰ ਤੁਸੀਂ ਨਹੀਂ ਕਿਹਾ ਸੀ ਸ਼ਾਮ ਨੂੰ ਘਰੇ ਮੁੜਿਆਇਓ, ਤਾਂ ਹੀ ਕਰਕੇ ਆ ਗਏ ਸੀ। ਤਾਂ ਦਲਜੀਤ ਤੂੰ ਆਪਣਾ ਰੋਟੀ ਪਾਣੀ ਬਣਾ,
मैं माड़ा खेत गेड़ा मारिया मैं जाके वो दमता ले ला वो कोई ना बापू दमे दमा आके कर दें गल फिर की दिता तेरी माँ ने मम्मी जी एक तो मेरा सूट ते एक इन्हां दे कपड़े दो मिठाई दे डब्बे ते नाल बापू जी दा कुर्ता चादरा दिता मेरे लिए नहीं भेजा कुछ थोड़े वास्ते तो मैनू लगता मम्मी जी कुछ नहीं भेजा बाकी सानू बस 2000 रुपया दिता सीगा चलो चंगा मम्मी जी मैं कपड़े सामदा आ देख लो जी फिर तुसी कहने मैं बोलदी हाँ खाली हथ मुड़ी ये मेरा नहीं सी हक बनता सूट का वो चल तू की करना सूट पहले बथेरे पे नेंद्र मैनू तो ए सी भी पहला गेड़ा है बहू का खासे कपड़े मिलनगे ये तो अं हथ लमका के आ गई वो तो सारे पुराने सूट ने जे कि मैंने आना जाना पै गया तो मैं पुराने सूट पा के जाऊंगी चल फिर क्यों तेज घुरे तू भी कई बार वादू जी गलां लेके बह जानी वो छड फरा नाले उरे कड़ा कमी है किसी चीज़ की अगे तो मुंडे सहुरे दे पानी भी हूँ नहीं दे उन्होंने आहो मैं तो पागल है जड़ी आई बोली जानी है सारी जिंदगी लंघाती हाँ पर मेरे हिसाब च नहीं आया तू चल तैं मेरे हिसाब किताब तो की लेना तू बहू नाल हिसाब किताब ठीक रखा कर उही बहुत है मेरे बाते तेरे नाल ता गल करके ना 90 दा घाटा ओ चल दस दा ता फायदा हैगा जा करा ला बहू नाल जाके उरे बैठी बुड़बुड़ करी जानी आ ये तेज कौर भी ना बस माड़ी माड़ी गल नूं गठा दे जांदी आ नाल मैं बीबी नूं कहा सी मेरे वाली सस किन्नी आकड़ खोरी है बीबी ने मैनू एक दिन नहीं रखिया आके कोई नहीं सैट हो जूगी ए नहीं सैट हुंदी इनू तो सैट करना ही पैना आन सारा ऑर्डर मारता आके रोटी सब्जी बना ला कुड़े बहू तू इत्थे आके खड़ गई चुल्हे चौके दा कौन करूगा फिर मम्मी जी मैं थक के आई हाँ तुसी अज आप कर लो मेरी तबीयत नहीं ठीक हैगी लै दस चंगी भली तो हैगी है की गोला बजा तेरे मम्मी मैं कहता ना मेथों नहीं बनती रोटी सब्जी आपदा आपे बना लो किवें बोलती है आई वड्डी इनू दे दो गुलगुले एदा नहीं बब्बर भरदा हैगा आउन सारी लग पिया पानी दा गलास तक नहीं पुछिया ए तां है नहीं भी थक के आया डोसे ला दो इन्हां नूं सुनिया बहू कहंदी है मेरी सेहत नहीं ठीक कहंदी तू कम कर लै पेक्या तो आई है ओदी मां ने सिखाता भी डक्का ना तोड़ी कम दा आप ही तेरी सस करूगी मैं क्यों करा आप ही करूगी वो चल जे बहू ठीक नहीं हैगी तू कर ला तेनू की होंदा वो तेरे हस्त कस दे ने आए तो है रोज ही कह दिया करू मैं ठीक नहीं ना इन्हें मूँह देखने वास्ते लिया मैं नहीं बर्दाश्त कर दी ठीक होवे चाहे ना होवे कम तो इसे नू करना पैना वो सचो तेज करे ना तू भी कई बार जवाकों मोड़ी करके वह जानी जा कर ला जिन्ना को हुंदा तू तो चुप ही कर जा लगता इनू दिखाने पू सस वाला रूप इनू हजे पता नहीं भी सप तो एक ससा हुंदा किन्ना जहरीला हुंदा सस च दो ससे हुंदे है वो किन्नी जहरीली होगी दसूं इनू भी सस की चीज हुंदी है इहदा तां ओह काम आ सस अपने दिन भुल गई नूह दे घरे तकड़ाइया किन्ना जहरा मेरे च इनू मैं सवानी आ इनू तो मैं करानी आ राम हुण इनू पता लगू दिखाउनी आ भी सस की चीज हुंदी आ दिखाउनी आ चिलितरी नी कुड़े बहू नी उरे आई पुत आउनी आ मम्मी हां जी मम्मी जी पुत्ता मेरा मंजा ना धुप्पे कर दे छावे मैनू ठंड जी लगी जाती है मैनू तो लगता मैनू बुखार जा हो गया मम्मी जी मेरी तो अपनी तबीयत ठीक लै कुड़े माड़ा जा मंजे ही छावे करना ये के मंत्र पढ़ने मेरे पुत चुक पै जाती है कर दे पुत कर दिनी आ मम्मी आ लो बह जाओ मम्मी जी
ਓਹੋ ਇਹੀ ਨਹੀਂ ਸੂਤ ਆਉਂਦੀ, ਕਦੇ ਧੁੱਪੇ ਕਰਦੇ ਮੱਝਾਂ, ਕਦੇ ਛਾਵੇਂ ਕਰਦੇ, ਜਾਣ ਜਾਣ ਕੇ ਤੰਗ ਕਰੀ ਜਾਂਦੀ ਹੈ। ਇਹਨੂੰ ਤਾਂ ਮੈਂ ਦਿਖਾਉਂਦੀ ਹਾਂ ਸੱਸ ਕੀ ਚੀਜ਼ ਹੁੰਦੀ ਆ। ਕੁੜੇ ਬਹੂ ਉਰੇ ਆ ਪੁੱਤ। ਆਉਣੀ ਆ ਮੰਮੀ। ਹੁਣ ਕੀ ਹੋਇਆ ਮੰਮੀ? ਮੈਨੂੰ ਨਾ ਗਰਮੀ ਜਿਹੀ ਲੱਗੀ ਜਾਂਦੀ ਆ ਧੁੱਪੇ, ਮੇਰਾ ਮੰਜਾ ਛਾਵੇਂ ਕਰਦੇ। ਮੰਮੀ ਕੀ ਹੈ, ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ ਹੈਗੀ, ਤੁਹਾਡੇ ਵਾਲੀ ਜਮੀ ਕਮਾਲ ਹੋ ਗਈ, ਤੁਸੀਂ ਮੈਨੂੰ 2 ਮਿੰਟ ਵੀ ਨਹੀਂ ਆਰਾਮ ਕਰਨ ਦਿੰਦੇ ਹੈਗੇ, ਨਾਲੇ ਠੰਡ ਲੱਗਣ ਨੂੰ ਬਹੁਤ ਬਹੁਤ ਮਹੀਨਾ ਇੱਥੇ, ਕਦੇ ਮੰਜਾ ਛਾਵੇਂ ਕਰ ਦਿਓ, ਕਦੇ ਧੁੱਪੇ ਕਰ ਦਿਓ। ਮੰਮੀ ਮੈਂ ਤਾਂ ਪਹਿਲੀ ਨਹੀਂ ਠੀਕ ਹੈਗੀ, ਕਿਉਂ ਤੁਸੀਂ ਮੈਨੂੰ ਦੁਖੀ ਕਰੀ ਜਾਂਦੇ ਹੋ ਵਾਰ ਵਾਰ? ਮੈਂ ਨਾਲੇ ਆ ਲਾਸਟ ਵਾਰੀ ਆ ਮੰਜਾ ਹੁਣ ਕਰ ਦਿੰਦੀ ਹਾਂ, ਅੱਧਾ ਛਾਂ 'ਚ ਰਹੂਗਾ, ਅੱਧਾ ਧੁੱਪ 'ਚ, ਜਦੋਂ ਜੀ ਕਰੂਗਾ ਧੁੱਪੇ ਬਹਿ ਜਿਓ, ਜਦੋਂ ਜੀ ਕਰੂਗਾ ਛਾਵੇਂ ਬਹਿ ਜਿਓ। ਆ ਲਓ ਬਹਿ ਜਾਓ ਮੰਮੀ। ਇਹੀ ਨੀ ਲੋਟ ਆਉਂਦੀ, ਜਾਣ ਜਾਣ ਕੇ ਤੰਗ ਕਰੀ ਜਾਂਦੀ ਹੈ ਮੈਨੂੰ, ਕਦੇ ਮੰਜਾ ਛਾਵੇਂ ਕਰਦੇ, ਕਦੇ ਧੁੱਪੇ ਕਰਦੇ। ਸਾਡਾ ਤਾਂ ਇਸ ਗੱਲ ਦਾ ਹੋਇਆ ਪਿਆ ਵੀ ਇਹ ਅੱਜ ਪਈ ਕਿਉਂ ਆ? ਹਾਂ ਮੇਰਾ ਤਾਂ ਨਾ ਖੂਨੇ ਪੀ ਲਿਆ ਇਸ ਬੁੜੀ ਨੇ, ਇੰਨਾ ਸਿਰ ਦੁਖਣ ਲੱਗ ਪਿਆ ਮੇਰਾ ਤਾਂ। ਮੈਂ ਤਾਂ ਕਹਿਣੀ ਆ ਨਾ ਇਹਨੂੰ 105 ਬੁਖਾਰ ਚੜ੍ਹ ਜੇ, ਜਿਹੜਾ ਉਤਰੇ ਹੀ ਨਾ। ਕਿੱਡੀ ਹੱਡ ਹਰਾਮਣ ਹੈ, ਮੰਜਾ ਡਾ ਕੇ ਫਿਰ ਸਾਵੇਂ, ਇਹਨੂੰ ਮੈਂ ਕਰਾਉਂਦੀ ਆਰਾਮ। ਕੁੜੇ ਬਹੂ ਆਉਣੀ ਆ। ਨੀ ਆ ਮੇਰਾ ਮੰਜਾ ਧੁੱਪੇ ਕਰੀ, ਮੈਨੂੰ ਕੰਬਣੀ ਜੀ ਚੜੀ ਜਾਂਦੀ ਆ, ਮੈਨੂੰ ਠੰਡ ਲੱਗੀ ਜਾਂਦੀ ਆ। ਕੀ ਗੱਲ ਆ ਮੰਮੀ ਜੀ, ਤੁਸੀਂ ਨੀ ਲੋਟ ਆਉਂਦੇ, ਤੁਸੀਂ ਮੈਨੂੰ 2 ਮਿੰਟ ਵੀ ਨੀ ਆਰਾਮ ਕਰਨ ਦਿੰਦੇ, ਨਾਲੇ ਠੰਡ ਲੱਗਣ ਨੂੰ ਬਹੁਤ ਬਹੁਤ ਮਹੀਨਾ ਇੱਥੇ, ਕਦੇ ਮੰਜਾ ਛਾਵੇਂ ਕਰ ਦੋ, ਕਦੇ ਧੁੱਪੇ ਕਰ ਦੋ। ਨੀ ਮੰਜਾ ਹੀ ਤਾਂ ਕਰਨਾ, ਕਰਦੇ ਇਹਦੇ ਚ ਕੀ ਮੰਤਰ ਪੜ੍ਹਨਾ, ਕਰ ਧੁੱਪੇ। ਵਾਰ ਵਾਰ ਮੈਥੋਂ ਨੀ ਹੁੰਦਾ ਹੈਗਾ। ਕੁੜੇ ਬਹੂ ਇਹ ਤੇਰੇ ਪੇਕਿਆਂ ਦਾ ਘਰ ਨੀ ਵੀ ਸੁੱਤੀ ਰਹੇਗੀ ਸਾਰਾ ਦਿਨ, ਕੰਮ ਕਾਰ ਤਾਂ ਕਰਨਾ ਪੈਣਾ। ਕੰਮ ਤੋਂ ਮੰਮੀ ਜੀ ਮੈਂ ਕਦੋਂ ਜਵਾਬ ਦਿੱਤਾ, ਉਹ ਤਾਂ ਅੱਜ ਮੈਂ ਠੀਕ ਨਹੀਂ, ਤਾਂ ਮੈਂ ਤੁਹਾਨੂੰ ਕਹਿਤਾ ਵੀ ਤੁਸੀਂ ਅੱਜ ਰੋਟੀ ਬਣਾ ਲਓ, ਜੇ ਬਣਾ ਵੀ ਲਵੋਗੇ ਫਿਰ ਕੀ ਹੋ ਜੂਗਾ? ਦੇਖ ਲੈ ਕੁੜੇ ਬਹੂ ਕਿਵੇਂ ਬੋਲਦੀ ਆ ਤੂੰ, ਜੇ ਮੈਂ ਜੱਸੇ ਨੂੰ ਮਾੜਾ ਜਿਹਾ ਵੀ ਦੱਸਦਾ ਨਾ ਤੈਨੂੰ ਗੁੱਤੋ ਫੜ ਕੇ ਨਾ ਪੇਕਿਆਂ ਦੇ ਛੱਡਿਓ, ਸਮਝ ਗਈ? ਮੰਮੀ ਜੀ ਮੈਨੂੰ ਲੱਗਦਾ ਨਾ ਤੁਸੀਂ ਵਸਿਆ ਵਸਾਇਆ ਘਰ ਜਾੜ ਕੇ ਰਾਜੀ ਹੋ, ਤਾਂ ਹੀ ਐਵੇਂ ਕਰਦੇ ਹੋ। ਨਹੀਂ ਹੁਣੀ ਅੱਕ ਗਈ ਮੇਰੇ ਤੋਂ, ਅੱਜ ਤਾਂ ਸਿਰ ਚੋਂ ਪੂਣੀ ਨਿਕੱਤੀ। ਦੇਖ ਕੁੜੇ ਬਹੂ ਇਸ ਘਰ ਦੇ ਵਿੱਚ ਮੇਰੀ ਚੱਲਦੀ ਹੈ ਅਤੇ ਮੇਰੀ ਚੱਲਦੀ ਰਹੂਗੀ, ਜੇ ਇੱਥੇ ਰਹਿਣਾ ਨਾ ਮੇਰੇ ਅੰਟਰ ਰਹਿਣਾ ਪਊ, ਨਹੀਂ ਤੇਰੀ ਮਰਜ਼ੀ ਆ। ਮੰਮੀ ਜੀ ਤੁਸੀਂ ਚਾਹੁੰਦੀ ਨਹੀਂ ਵੀ ਮੈਂ ਇਸ ਘਰ 'ਚ ਵਸਾਂ, ਤਾਂ ਹੀ ਤੁਸੀਂ ਮੇਰੇ ਨਾਲ ਐਵੇਂ ਦਾ ਬਿਹੇਵ ਕਰਦੇ ਹੋ। ਮੰਮੀ ਤੁਸੀਂ ਨਾ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਸਾਡੇ ਦੋਹਾਂ ਜੀਆਂ 'ਚ ਲੜਾਈ ਨਾ ਪਵਾ ਦਿਓ। ਮੇਰੇ ਜੱਸੇ ਨੂੰ ਰਿਸ਼ਤਿਆਂ ਦਾ ਘਾਟਾ ਨਹੀਂ। ਠੀਕ ਹੈ ਮੰਮੀ ਜੀ, ਜੇ ਤੁਸੀਂ ਇਹੀ ਚਾਹੁੰਦੇ ਹੋ ਨਾ ਤਾਂ ਮੈਂ ਆਪਣਾ ਬੈਗ ਪੈਕ ਕਰਕੇ ਆਪਣੇ ਪੇਕੇ ਘਰ ਚਲੀ ਜਾਂਦੀ ਹਾਂ, ਮੇਰੇ ਤੋਂ ਨਹੀਂ ਕਿਸੇ ਦੇ ਗੁਲਾਮ ਬਣ ਕੇ ਰਿਹਾ ਜਾਂਦਾ ਹੈਗਾ। ਨਹੀਂ ਤੂੰ ਜਾ, ਮੈਂ ਵੀ ਦੇਖਦੀ ਹਾਂ ਕਿੰਨਾ ਕੁ ਚਿਰ ਰਹਿੰਦੀ ਹਾਂ ਪੇਕਿਆਂ ਦੇ। ਆਈ ਵੱਡੀ ਪੇਕਿਆਂ ਵਾਲੀ, ਆ ਜਾਂਦੇ ਅੱਜ ਇਹਨਾਂ ਨੂੰ ਸਾਰੀ ਗੱਲ ਦੱਸਦੀ ਹਾਂ। ਦਲਜੀਤ ਪਾਣੀ ਦਾ ਗਲਾਸ ਲਿਆ। ਮੈਥੋਂ ਨਹੀਂ ਲਿਆ ਕੇ ਦਿੱਤਾ ਜਾਂਦਾ, ਆਪੇ ਪੀ ਲਓ। ਉਹ ਕੀ ਹੋ ਗਿਆ ਤੈਨੂੰ, ਉਹ ਕਿਸੇ ਨੇ ਕੁਛ ਕਿਹਾ ਹੈ? ਕਿਸੇ ਨੂੰ ਪਾਣੀ ਦੇ ਤੇਕੜੇ ਲੱਗੀ ਜਾਂਦੇ ਆ, ਕਿਸੇ ਨੂੰ ਮੰਜੀਆਂ ਧੁੱਪੇ ਛਾਵੇਂ ਚਾਹੀਦੀਆਂ। ਉਹ ਗੱਲ ਤਾਂ ਦੱਸ ਕੀ ਹੋਈ ਆ, ਐਵੇਂ ਮੂੰਹ ਫਲਾਈ ਬੈਠੀ ਆ? ਮੈਨੂੰ ਨਹੀਂ ਪਤਾ, ਮੈਨੂੰ ਤਾਂ ਮੇਰੇ ਪੇਕੇ ਛੱਡ ਕੇ ਆਓ, ਮੈਂ ਤਾਂ ਰਹਿਣਾ ਨਹੀਂ ਹੈਗਾ ਇੱਥੇ। ਉਹ ਪੇਕੇ ਛੱਡ ਗਿਆ ਮਾਂ, ਉਹ ਹੁਣ ਤਾਂ ਆਏ ਆਪਾਂ ਹਲੇ, ਐਡੀ ਛੇਤੀ ਕੀ ਗੱਲ ਹੋ ਗਈ? ਤੇਰੀ ਮਾਂ ਨੇ ਅੱਜ ਮੇਰਾ ਸਿਰ ਘੁਮਾ ਰੱਖਿਆ ਗਾ, ਬਹੁਤ ਪਰੇਸ਼ਾਨ ਕਰਦੀ ਹੈ ਯਾਰ ਮੈਨੂੰ ਮੰਮੀ। ਮੈਂ ਕਿਹਾ ਵੀ ਮੇਰੀ ਤਬੀਅਤ ਨਹੀਂ ਠੀਕ, ਮੈਂ ਨਹੀਂ ਠੀਕ ਹੈਗੀ ਅੱਜ। ਤੁਸੀਂ ਕਰ ਲਓ ਰੋਟੀ ਪਾਣੀ। ਨਾ ਇੰਨੇ 'ਚ ਹੀ ਤਿੰਗੜ ਗਈ, ਬਸ ਭਜਾਈ ਫਿਰਦੀ ਹੈ ਮੈਨੂੰ ਕਮਲਿਆਂ ਵਾਂਗੂ। ਉਹ ਯਾਰ ਬੇਬੇ ਦਾ ਤਾਂ ਸੁਭਾਅ ਇਹੋ ਜਿਹਾ ਆ, ਇੰਨਾ ਕੁਛ ਬੋਲ ਕੇ ਹਟਿਆ ਮੈਨੂੰ, ਮੇਰੇ ਪੇਕਿਆਂ ਤੱਕ ਵੀ ਪਹੁੰਚ ਗਏ। ਅਖੇ ਤੇਰੀ ਮਾਂ ਨੇ ਤੈਨੂੰ ਕੁਛ ਸਿਖਾ ਕੇ ਨਹੀਂ ਭੇਜਿਆ ਹੈਗਾ, ਇਹ ਕੀ ਮਤਲਬ ਹੋਇਆ? ਮੈਂ ਨਹੀਂ ਕਰਨਾ ਹੈਗਾ ਕੰਮ, ਮੈਨੂੰ ਤਾਂ ਮੇਰੇ ਪੇਕੇ ਛੱਡ ਕੇ ਆਓ। ਉਹ ਚੱਲ ਤੂੰ ਉਦਾਸ ਨਾ ਹੋ, ਠੰਡ ਰੱਖ, ਜੇ ਇਹ ਗੱਲ ਆ ਨਾ ਤਾਂ ਮੈਂ ਤੈਨੂੰ 4 ਦਿਨ ਛੱਡ ਆਉਣਾ ਪੇਕੇ, ਠੀਕ ਹੈ? ਕਾਹਨੂੰ ਕਲੇਸ਼ ਪਾਉਣਾ, ਨਾਲੇ ਇੰਨੇ ਦਿਨਾਂ 'ਚ ਗੱਲ ਆ ਹੀ ਗਈ ਹੋਜੂ। ਸੱਚ ਪੁੱਛੋ ਨਾ, ਤੁਹਾਡੀ ਮਾਂ ਨੇ ਤਾਂ ਮੇਰਾ ਅੱਜ ਖੂਨ ਪੀਣ ਵਾਲਾ ਕਰ ਰੱਖਿਆ ਯਾਰ, ਇੰਨਾ ਕੌਣ ਚੱਲੂਗਾ, ਕੌਣ ਬਰਦਾਸ਼ਤ ਕਰੇ ਨਾ, ਨਾਲੇ ਜੇ ਮੈਂ ਕੰਮ ਨਾ ਕਰਦੀ ਹੋਵਾਂ ਨਾ ਤਾਂ ਵੀ ਮੈਨੂੰ ਬੋਲਦੇ ਸੋਹਣੇ ਲੱਗਦੇ ਆ, ਸਾਰਾ ਮੈਂ ਕੰਮ ਕਰਦੀ ਹਾਂ ਨਾ। ਤੁਸੀਂ ਮੈਨੂੰ ਦੱਸੋ ਵੀ ਮੈਂ ਕੰਮ ਕਰਦੀ ਨਹੀਂ ਹੈਗੀ, ਕਰਦੀ ਹਾਂ ਨਾ
फिर भी बंदे नूं टोकी जाना, तू आ काम कातो करना, ए काम ऐ करना सी, आ ऐ करना सीगा, बिना मतलब ती बोले जांदे आ। तुसी दसो गुस्सा नहीं आऊगा जे थोनूं कोई एवें कवे? फिर ओ चल तू उदास ना होया कर, बेबे दा तां सुभाअ इहो जिहा, ओ माड़ी मोटी गल तू भी बर्दाश्त कर लिया कर, आपां घरां कलेश नहीं पाउणा हैगा माड़ी मोटी गल ते। जे मैं कम ना करदी होवां ना फिर तां मैं चल भी लवां, फिर तां ओ चंगे भी लगदे ने मैनूं कहिंदे। ਜਦੋਂ ਸਾਰਾ ਇਹਨਾਂ ਦਾ ਕੰਮ ਕਰਕੇ ਦੇਈਦਾ ਫਿਰ ਵੀ ਨਗੋਚਾ ਕੱਢੀ ਜਾਂਦੇ ਨੇ, ਕਦੇ ਸਬਜ਼ੀ 'ਚ ਆਹ ਚੀਜ਼ ਵੱਧ ਪਾਤੀ, ਆਹ ਚੀਜ਼ ਘੱਟ ਪਾਤੀ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਬਸ ਛੱਡਿਆ। ਉਹ ਮੇਰੀ ਬੇਬੇ ਦਾ ਸੁਭਾਅ ਤਾਂ ਸ਼ੁਰੂ ਤੋਂ ਇੱਦਾਂ ਦਾ ਹੀ ਹੈ, ਕਈ ਵਾਰੀ ਤਾਂ ਬੇਬੇ ਮੈਨੂੰ ਤੇ ਬਾਪੂ ਨੂੰ ਵੀ ਪੈ ਨਿਕਲਦੀ ਆ। ਤੂੰ ਵੀ ਮੜਿਆ ਹਿਸਾਬ ਨਾਲ ਹੀ ਰਿਹਾ ਕਰ ਘਰ 'ਚ, ਨਾਲੇ ਹੁਣ ਵੀ ਮੰਮੀ ਨੂੰ ਕਹਿ ਦਿਓ ਵੀ ਮੈਥੋਂ ਨਹੀਂ ਬਣਦਾ ਕੰਮ ਕੁੰਮ, ਆਪਦਾ ਆਪੇ ਕਰਨਾ ਨਾ ਕਰਨਾ, ਆਪਦਾ ਨਿਬੇੜ ਲੈਣ। ਮੇਰੀ ਬਣਾਈ ਕੋਈ ਚੀਜ਼ ਨਹੀਂ ਪਸੰਦ ਕਰਦੇ, ਲੈ ਹੱਦ ਆ ਜਮੀ। ਉਹ ਚੱਲ ਕੋਈ ਨਹੀਂ ਕੋਈ ਨਹੀਂ, ਚਾਰ ਦਿਨ ਮੈਂ ਤੈਨੂੰ ਪੇਕੀ ਛੱਡ ਆਉਣਾ, ਆਪੇ ਕਰੂ ਕੰਮ, ਨਾਲੇ ਬੇਬੇ ਨੂੰ ਪਤਾ ਲੱਗ ਜੂ ਕੰਮ ਕਰੀਦਾ ਕਿਵੇਂ ਆ, ਠੀਕ ਹੈ? ਉਹ ਤੂੰ ਪਾ ਆਪਣੇ ਕੱਪੜੇ ਚਾਰ ਬੈਗ 'ਚ, ਫਿਰ ਆਪਾਂ ਚੱਲੀਏ, ਸਮਝ ਗਈ? ਉਹ ਚੱਲ ਹੁਣ ਤਾਂ ਮੂੰਹ ਠੀਕ ਕਰ ਲਾ। ਨੂਣ ਵੱਧ ਹੈ ਨੂਣ ਘੱਟ ਹੈ, ਨਾਲੇ ਜੇ ਤੁਹਾਨੂੰ ਐਂ ਲੱਗਦਾ ਨਾ ਵੀ ਮੈਂ ਝੂਠ ਬੋਲਦੀ ਹਾਂ ਵੀ ਮੈਂ ਗਲਤ ਹਾਂ, ਤਾਂ ਆਪ ਇੱਕ ਦਿਨ ਘਰੇ ਰਹਿ ਕੇ ਦੇਖ ਵੀ ਕੌਣ ਸਹੀ ਹੈ ਤੇ ਕੌਣ ਗਲਤ ਆ, ਆਪੇ ਪਤਾ ਲੱਗ ਜੂ ਤੁਹਾਨੂੰ। ਉਹ ਚੱਲ ਕੋਈ ਨਹੀਂ, ਉਹ ਘਰਾਂ 'ਚ ਤਾਂ ਮਾੜੇ ਮੋਟੇ ਕਾਟੋ ਕਲੇਸ਼ ਹੁੰਦੇ ਰਹਿੰਦੇ ਨੇ, ਉਹ ਮਾੜੀ ਮਾੜੀ ਗੱਲ 'ਤੇ ਆਪਾਂ ਹੁਣ ਘਰ 'ਚ ਕਲੇਸ਼ ਥੋੜ੍ਹੀ ਪਾ ਲੈਣਾ, ਮਸਾਂ ਪਹਿਲਾਂ ਸੈਟਿੰਗ ਹੋਈ ਹੈ। ਤੂੰ ਨਾ ਬਾਹਲਾ ਦਿਲ 'ਤੇ ਨਾ ਲਿਆ ਕਰ ਗੱਲ ਨੂੰ, ਬਜ਼ੁਰਗਾਂ ਦਾ ਤਾਂ ਕਹਿਣਾ ਹੀ ਹੁੰਦਾ, ਉਹ ਪਰਖਦੇ ਹੀ ਹੁੰਦੇ ਨੇ। ਨਾ ਤੁਹਾਨੂੰ ਐਂ ਲੱਗਦਾ ਵੀ ਮੈਂ ਝੂਠ ਬੋਲਦੀ ਹਾਂ? ਉਹ ਯਾਰ ਮੈਂ ਤੈਨੂੰ ਕਹੀ ਤਾਂ ਜਾਂਦਾ, ਦਲਜੀਤ ਚੁੱਪ ਕਰ, ਮਨ ਆਪਣਾ ਹੌਲਾ ਕਰ, ਨਾਲੇ ਮਾੜਾ ਸਮਾਈਲ ਕਰ ਮੂੰਹ 'ਤੇ, ਠੀਕ ਹੈ? ਮਨ ਨੂੰ ਠੀਕ ਰੱਖ, ਤਿਆਰ ਹੋ, ਕੱਪੜੇ ਲੀੜੇ ਜਿਹੜੇ ਆਪਣੇ ਚਾਰ ਪਾਉਣੇ ਪਾ ਲਾ, ਫਿਰ ਆਪਾਂ ਚੱਲਦੇ ਹਾਂ, ਠੀਕ ਆ? ਮੈਂ ਆਉਣਾ ਫਿਰ, ਹੈਂ? ਤਿਆਰ ਨਹੀਂ ਹੋਣਾ, ਸੁਬਾਹ ਦੀ ਜਿਵੇਂ ਆਈਆਂ ਐਵੇਂ ਭੱਜ ਜੂ ਮੈਂ ਤਾਂ। ਬੇਬੇ ਖੜੀ ਹੋ, ਗੱਲ ਸੁਣ ਮੇਰੀ। ਉਹ ਤੁਸੀਂ ਦਲਜੀਤ ਨੂੰ ਕੁਛ ਕਿਹਾ? ਉਹ ਅੰਦਰ ਬੈਠੀ ਮੇਰੀ ਜਾਨ ਨੂੰ ਰੋਈ ਜਾਂਦੀ ਹੈ, ਉਹ ਕਹਿੰਦੀ ਮੈਨੂੰ ਪੇਕੇ ਛੱਡ ਗਿਆ, ਵੀ ਬੇਬੇ ਮੈਨੂੰ ਗਲਤ ਬੋਲਦੀ ਹੈ। ਲੈ ਦੱਸ ਮੈਂ ਕੀ ਗਲਤ ਬੋਲੀ ਉਹਨੂੰ, ਮੈਂ ਤਾਂ ਉਹਨੂੰ ਸਮਝਾਉਂਦੀ ਸੀ, ਅੱਗੋਂ ਮੈਨੂੰ ਪੁੱਠਾ ਬੋਲਣ ਲੱਗ ਗਈ, ਕਹਿੰਦੀ ਮੈਂ ਤਾਂ ਮਰਜ਼ੀ ਨਾ ਕਰੂੰਗੀ ਜੋ ਵੀ ਕੰਮ ਕਰਨਾ। ਯਾਰ ਬੇਬੇ ਤੇਤੋਂ ਵੀ ਨਾ ਪੱਕੀਆਂ ਪਕਾਈਆਂ ਖਾ ਨਹੀਂ ਹੁੰਦੀਆਂ, ਤੂੰ ਉਹਨੂੰ ਪਿਆਰ ਨਾਲ ਸਮਝਾ ਲਾ, ਉਹ ਤਾਂ ਉਹੀ ਨਹੀਂ ਕਿਸੇ ਮੂਹਰੇ ਬੋਲਦੀ। ਬਾ ਬੋਲਣ ਨੂੰ ਕਿਹੜਾ, ਮੈਂ ਗੋਲੀ ਮਾਰੀ, ਮੈਂ ਤਾਂ ਸਮਝਾਇਆ ਸੀ, ਆ ਦੇਖ ਬੇ ਪੂਰੀ ਚੁੱਕ ਲੱਗੀ ਹੋਈ ਆ ਬਹੂ ਦੀ, ਤਾਂ ਹੀ ਤਾਂ ਮਾਂ ਮੂਹਰੇ ਬੋਲਦਾ। ਸਹੀ ਤਾਂ ਕਹਿੰਦਾ ਇਹ, ਉਹ ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਬਹੂ ਨੂੰ ਮਾੜਾ ਚੰਗਾ ਨਾ ਬੋਲਿਆ ਕਰ, ਤੈਂ ਮੇਰੀ ਗੱਲ ਮੰਨੀ? ਭੁਗਤ ਹੁਣ ਵਗ ਜੂਗੀ ਪੇਕੇ, ਨਾਲੇ ਲੋਕ ਕਹਿਣਗੇ ਬਹੂ ਨਹੀਂ ਰੱਖੀ ਗਈ ਇਹਨਾਂ ਤੋਂ। ਤੁਸੀਂ ਤਾਂ ਪਿਓ ਪੁੱਤ ਮੇਰੇ ਦੁਆਲੇ ਹੋ ਜਾ ਕਰੋ, ਇੰਨਾ ਕੁ ਤਾਂ ਸੱਸ ਕਹਿੰਦੀ ਹੁੰਦੀ ਆ, ਉਹੀ ਗੱਲ ਵਧਾਉਣ ਲੱਗ ਜਾਂਦੇ ਹੋ ਤੁਸੀਂ ਤਾਂ। ਉਹ ਜੱਸੇ ਜੇ ਬਹੂ ਕਹਿੰਦੀ ਆ ਨਾ ਤਾਂ ਛੱਡਿਆ ਉਹਨੂੰ ਪੇਕੇ, ਇਹਨੂੰ ਜਿੰਨਾ ਮਰਜ਼ੀ ਸਮਝਾ ਲਾ ਇਹਦੇ ਕੋਈ ਅਸਰ ਨਹੀਂ ਹੁੰਦਾ ਹੈਗਾ, ਉਹ ਕਹਿੰਦੇ ਨੇ ਨਾ ਮੈਂ ਇਸ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਆਹੋ ਮੈਂ ਬੁਰੀ ਲੱਗਦੀ ਹਾਂ ਸਾਰਿਆਂ ਨੂੰ। ਉਹ ਤੇਰੀਆਂ ਆਦਤਾਂ ਬੁਰੀਆਂ ਨੇ, ਤੂੰ ਨਹੀਂ ਬੁਰੀ ਹੈਗੀ, ਆਦਤਾਂ ਸੁਧਾਰ। ਓਏ ਅੱਜ ਕੱਲ੍ਹ ਦੇ ਜਵਾਕ ਨਹੀਂ ਚੱਲਦੇ ਕੁਛ, ਨਾ ਤੈਨੂੰ ਇੰਨੀ ਗਲਤੀ ਸਮਝ ਨਹੀਂ ਆਉਂਦੀ? ਉਹ ਚੱਲ ਛੱਡ ਬਾਪੂ, ਜੇ ਬੇਬੇ ਨੇ ਸਮਝਣਾ ਹੁੰਦਾ ਨਾ ਤਾਂ ਇੱਕ ਵਾਰ 'ਚ ਸਮਝ ਆਉਂਦੀ, ਮੈਂ ਛੱਡ ਆਉਣਾ ਉਹਨੂੰ। ਨਾ ਹੁਣ ਚੰਗੀ ਰਹੇਗੀ, ਕਿੰਨਾ ਵਧੀਆ ਘਰ ਸੰਭਾਲ ਲਿਆ ਬਹੂ ਨੇ ਸਾਰਾ, ਪਰ ਤੇ ਪੈਰ ਨਹੀਂ ਲੱਗਣ ਦੇ, ਪਤਾ ਨਹੀਂ ਕਿਹਾ ਦਿਮਾਗ ਆ ਤੇਰਾ। ਵੀ ਉਹਨੂੰ ਪਿਆਰ ਨਾਲ ਸਮਝਾਇਆ ਕਰ, ਜਿਹੜੀ ਗੱਲ ਕਹਿਣੀ ਹੁੰਦੀ ਆ ਤਰੀਕਾ ਹੁੰਦਾ ਸਮਝਾਉਣ ਦਾ, ਕੋਈ ਤੂੰ ਗੱਲ ਪੈਂਦੀ ਆ ਉਹਦੇ, ਉਹ ਵੀ ਕੀ ਕਰੇ ਵਿਚਾਰੀ। ਤੈਨੂੰ ਤਾਂ ਲੱਗਦਾ ਮੈਂ ਗਲਤ ਹੈ, ਮੈਂ ਗਲਤੀ ਕਰਦੀ ਹਾਂ। ਉਹ ਸਹੀ ਨੂੰ ਸਹੀ ਕਿਹਾ ਜਾਂਦਾ, ਗਲਤ ਨੂੰ ਗਲਤ, ਜੇ ਜਾਂਦੀ ਆ ਨਾ ਜਾਣ ਦੇ ਪੇਕੇ, ਦੇਖੀ ਜਾਈ ਜੇ ਤੀਏ ਦਿਨ ਨਾ ਵਾਪਸ ਆਵੇ, ਜਾਣਦੀ ਹਾਂ ਮੈਂ ਚੰਗੀ ਤਰ੍ਹਾਂ ਇਹਨੂੰ, ਜਾਏ ਵੱਡੀ ਨੇ 25 ਸਾਲਾਂ ਦਾ ਕੀਤਾ ਮੇਰਾ ਪੁੱਤ, ਦੋ ਦਿਨਾਂ 'ਚ ਮਗਰ ਲਾ ਲਿਆ, ਖਬਰਾਂ ਕੀ ਘੋਲ ਕੇ ਪਿਆ ਆ। ਇੱਕ ਤਾਂ ਗੱਲਾਂ ਪਤਾ ਨਹੀਂ ਕਿੱਥੋਂ ਕੱਢਦੀਆਂ ਤੂੰ, ਨਾ ਕੀ ਪਿਆ ਤਾ ਜੱਸੇ ਨੂੰ, ਉਹਦੇ ਘਰ ਵਾਲੀ ਆ ਉਹ, ਲਾਮਾ ਲੈ ਕੇ ਆਈ ਆ ਉਹਦੇ ਵੱਧ, ਜੇ ਉਹ ਬੋਲ ਪਿਆ ਤੈਨੂੰ ਐਂ ਲੱਗਦਾ ਉਹਨੂੰ ਘੋਲ ਕੇ ਪਿਆ ਤਾ ਕੁਛ। ਤੂੰ ਤਾਂ ਚੁੱਪ ਹੀ ਕਰ ਜਾ, ਤੇਰੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਆਹੋ ਬੋਲੀ ਜਾਊਗਾ ਬਸ।
ਤੇ ਤੇਜ ਕੁਰ ਵੀ ਨਾ ਬਸ ਪਾਤ ਦਾ ਪਤੰਗੜ ਬਣਾ ਦਿੰਦੀ ਆ ਜੱਸੇ ਨੂੰ ਪਿਆ ਦਾ ਕੁਛ ਚੁੱਲ੍ਹਾ ਠੰਡਾ ਪਿਆ ਹਜੇ ਤੱਕ ਓਏ ਆਪੇ ਕਰ ਲੂਗੀ ਤੈਨੂੰ ਕੀ ਫਿਕਰ ਆ ਚੰਗਾ ਬੇਬੇ ਜੀ ਬਾਪੂ ਜੀ ਮੈਂ ਚੱਲੀ ਹਾਂ ਚੱਲ ਬਾਪੂ ਮੈਂ ਛੱਡ ਕੇ ਆਉਣਾ ਮਾੜਾ ਜਿਹਾ ਉਹ ਕੀ ਹੋਇਆ ਉਹ ਪਤਾ ਹੀ ਆ ਤੈਨੂੰ ਬਾਪੂ ਕੀ ਹੁੰਦਾ ਘਰੇ ਉਹ ਖੁਸ਼ ਆ ਹੁਣ ਮੁੰਡੇ ਦਾ ਘਰ ਪੱਟ ਕੇ ਨਾਰਾਜ਼ ਹੋ ਕੇ ਗਈ ਅਗਲੀ ਪਤਾ ਨਹੀਂ ਹੁਣ ਕਦੋਂ ਮੁੜੂਗੀ ਮੁੜੂਗੀ ਵੀ ਜਾਂ ਨਹੀਂ ਵੀ ਆਜੂਗੀ ਇਹਨੂੰ ਕਿਹਨੇ ਉੱਟਣਾ ਚਾਰ ਦਿਨਾਂ 'ਚ ਇੱਥੇ ਲੈ ਚੱਲ ਐਂ ਕਰ ਰੋਟੀ ਬਣਾ ਲਾ ਮੈਂ ਲੱਗਾਂ ਕੋਈ ਕੰਮ ਕਰ ਬਣਾ ਦਿੰਦੀ ਹੈ ਕੰਮ ਨੂੰ ਬੜਾ ਤੂੰ ਖੰਡ ਮਿਲ 'ਚ ਹਿੱਸਾ ਪਾਇਆ ਗਾ ਤਾਂ ਅਸੀਂ ਖੇਡਣਾ ਦਸ ਮਿੰਟ ਲੇਟ ਵਗ ਜੀ ਬਸ ਤੇਰੇ ਕੋਲ ਤਾਂ ਆਹੀ ਗੱਲਾਂ ਨੇ ਉਹ ਤੇਰੀਆਂ ਆਹੀ ਗੱਲਾਂ ਕਰਕੇ ਨਾ ਤੈਨੂੰ ਬੁਲਾਉਣ ਨੂੰ ਜੀਅ ਨਹੀਂ ਕਰਦਾ ਹੈਗਾ ਮਾਰੀ ਜਾਂਦੀ ਆ ਪਕਾਈ ਸਾਰਾ ਦਿਨ ਬਾਲ ਲਾ ਚੁੱਲ੍ਹਾ ਹੁਣ ਚੰਗਾ ਭਲਾ ਬਹੂ ਨੇ ਘਰ ਸੰਭਾਲ ਲਿਆ ਤਾਂ ਵਿਚਾਰੀ ਦੇ ਪੈਰ ਹੀ ਨਹੀਂ ਲੱਗਣ ਦਾ ਵੀ ਵਿਚਾਰੀ ਹਲੇ ਨਵੀਂ ਨਵੀਂ ਆਈ ਆ ਉਹਨੂੰ ਪਿਆਰ ਨਾਲ ਸਮਝਾ ਜਿਹੜੀ ਗੱਲ ਸਮਝਾਉਣੀ ਆ ਸਾਰਾ ਦਿਨ ਖੜੀ ਸੁਣੀ ਰੱਖਦੀ ਆ ਚੁੱਲ੍ਹਾ ਠੰਡਾ ਪਿਆ ਚਾਹ ਕਰ ਲਾ ਹੁਣ ਕੁਛ ਬੋਲੀ ਚੱਲਿਆ ਕਰ ਬੋਲੀ ਜਾਇਆ ਕਰ ਸਾਰੀ ਉਮਰ ਨਹੀਂ ਸਮਝਾਈ ਇਹਨੂੰ ਚੰਗਾ ਪਹਿਲਾਂ ਬਹੂ ਨੇ ਘਰ ਸੰਭਾਲ ਲਿਆ ਤੀ ਪਰ ਇਹ ਤੂੰ ਖਾਇਆ ਨਹੀਂ ਗਿਆ ਟਿੱਕੇ ਹੈ ਦਲਜੀਤ ਬੀਬੀ ਕੀ ਹੋਇਆ ਪੁੱਤ ਹੁਣ ਤਾਂ ਗਏ ਸੀ ਤੁਸੀਂ ਕੀ ਗੱਲ ਹੋਈ ਆ ਲੜ ਕੇ ਆਈ ਬੀਬੀ ਜੇ ਮੈਂ ਤੁਹਾਨੂੰ ਦੱਸੂਗੀ ਨਾ ਤੁਸੀਂ ਵੀ ਦੁਖੀ ਹੋਣਾ ਬਾਅਦ 'ਚ ਮੰਮੀ ਨੇ ਘਰੇ ਪੈਰ ਵੀ ਨਹੀਂ ਰੱਖਣ ਦਿੱਤਾ ਇੰਨਾ ਇੰਨਾ ਕੁਛ ਬੋਲੇ ਮੈਨੂੰ ਮੇਰਾ ਤਾਂ ਲਹੂ ਪੀ ਰੱਖਿਆ ਬੀਬੀ ਉਹਨੇ ਮੈਂ ਤੱਕ ਕੇ ਫੇਰ ਆ ਗਈ ਇੱਥੇ ਚੱਲ ਤੂੰ ਚੁੱਪ ਕਰਦੀ ਹੈ ਕੋਈ ਨਾ ਸਭ ਕੁਛ ਠੀਕ ਹੋ ਜੂਗਾ ਬੀਬੀ ਮੈਂ ਨਹੀਂ ਜਾਣਾ ਹੁਣ ਬਸ ਨਾ ਧੀਏ ਐਂ ਨਹੀਂ ਬੋਲੀ ਦਾ ਹੁੰਦਾ ਦੋ ਚਾਰ ਦਿਨਾਂ 'ਚ ਸਭ ਕੁਛ ਠੀਕ ਹੋ ਜੂਗਾ ਮੱਥਾ ਟੇਕਦਾ ਬੀਬੀ ਜਿਉਂਦਾ ਰਹਿ ਪੁੱਤ ਕੀ ਗੱਲ ਹੋ ਗਈ ਜੱਸੇ ਉਹ ਕੁਛ ਨਹੀਂ ਬੀਬੀ ਤੂੰ ਐਂ ਕਰ ਤੂੰ ਪੰਜ ਚਾਰ ਦਿਨ ਇੱਥੇ ਲਾ ਲਾ ਫਿਰ ਮੈਂ ਤੈਨੂੰ ਆ ਕੇ ਲੈ ਜੂੰਗਾ ਉਹ ਕੰਮ ਕਾਰ ਬਹੁਤ ਨੇ ਬੇਬੇ ਚੱਲਦਾ ਮੈਂ ਫਿਰ ਕਾਲੀ ਜਾਂ ਉਹ ਤੇ ਚਾਹ ਪਾਣੀ ਤਾਂ ਪੀ ਜਾਂਦਾ ਚਾਹ ਤਾਂ ਵੀ ਪੀ ਕੇ ਆਇਆ ਬਸ ਕਾਲੀ ਜਾਂ ਥੋੜਾ ਜਿਹਾ ਕੀ ਹੋਇਆ ਇਹਨੂੰ ਇਹਨੇ ਤਾਂ ਨਹੀਂ ਕੁਛ ਕਿਹਾ ਤੈਨੂੰ ਨਹੀਂ ਬੀਬੀ ਇਹਨੇ ਨਹੀਂ ਕੁਛ ਵੀ ਕਿਹਾ ਬਸ ਇਹਦੀ ਮਾਂ ਹੀ ਨਹੀਂ ਟਿਕਣ ਦਿੰਦੀ ਮਾੜੀ ਮਾੜੀ ਗੱਲ ਤੇ ਉਹੀ ਬੋਲ ਪੈਂਦੀ ਆ ਵਿੱਚੇ ਤੁਹਾਨੂੰ ਘੜੀਸ ਲੈਂਦੀ ਆ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉਹਦਾ ਸੁਭਾਅ ਬਹੁਤ ਅੜਬਾ ਤੁਸੀਂ ਕਹਿੰਦੇ ਸੀ ਕੁਛ ਨਹੀਂ ਹੁੰਦਾ ਜਰਲਾ ਕੁਛ ਨਹੀਂ ਹੁੰਦਾ ਜਰਲਾ ਬੀਬੀ ਕਿੰਨੀਆਂ ਕੁ ਜਰੀ ਜਾਵਾਂ ਮੈਂ ਪੁੱਤ ਤੂੰ ਰੋਟੀ ਪਾਣੀ ਖਾਧਾ ਕਿ ਨਹੀਂ ਬੀਬੀ ਇਹੋ ਜਿਹੇ ਕੰਜਰ ਕਲੇ 'ਚ ਰੋਟੀ ਲੰਘਦੀ ਆ ਚੱਲ ਆ ਜਾ ਮੇਰੀ ਧੀ ਮੈਂ ਖਿਲਾਉਣੀ ਤੈਨੂੰ ਉਹ ਹੁਣ ਆ ਕੱਪੜੇ ਚੱਕ ਲੈ ਰੋਟੀ ਬਣਾ ਲੈ ਤਾਂ ਪਹਿਲਾਂ ਕੱਪੜੇ ਤਾਂ ਧੋ ਲਾਂ ਫੇਰ ਹੀ ਰੋਟੀ ਬਣਾਉਂਗੀ ਉਹ ਫੇਰ ਧੋ ਰਹੀ ਕੱਪੜੇ ਕੱਪੜੇ ਲੱਗਿਆ ਰੋਟੀ ਬਣਾ ਉਹ ਬੇਬੇ ਮੇਰੀ ਪੈਂਟ ਕਮੀਜ਼ ਮੈਲੀ ਸੀ ਤੂੰ ਧੋਤੀ ਆ ਕਿ ਨਹੀਂ ਮੈਂ ਸ਼ਹਿਰ ਜਾਣਾ ਸੀ ਧੋ ਦਿੰਦੀ ਹੈ ਤੁਸੀਂ ਤਾਂ ਮੇਰੀ ਜਾਨ ਖਾ ਰੱਖੀ ਆ ਦੋਨਾਂ ਨੇ ਉਹ ਜੱਸੇ ਐ ਕਰ ਭਾਈ ਤੇਰੇ ਮਾਂ ਦੀ ਬਸ ਦੀ ਗੱਲ ਨਹੀਂ ਤੂੰ ਐਂ ਕਰ ਲਿਆ ਉਹਨੂੰ ਜਾ ਕੇ ਹੁਣ ਤਾਂ ਕਿੰਨੇ ਦਿਨ ਹੋ ਗਏ ਗਈ ਨੂੰ ਉਹ ਲੈ ਤਾਂ ਆਵਾਂ ਬਾਪੂ ਪਰ ਆ ਬੇਬੇ ਨੇ ਫੇਰ ਕਾਟੋ ਕਲੇਸ਼ ਨਹੀਂ ਛੱਡਣਾ ਹੈਗਾ ਫੇਰ ਕਲੇਸ਼ ਹੋਊ ਆ ਸਮਝਾ ਲਾ ਪਹਿਲਾਂ ਉਹ ਮੈਂ ਤਾਂ ਕਹਿੰਦਾ ਦੋ ਚਾਰ ਦਿਨ ਰਹਿਣ ਦੇ ਉਹ ਨਾਲੇ ਬੇਬੇ ਕਰ ਤਾਂ ਲੈਂਦੀ ਆ ਸਾਰਾ ਕੁਛ ਕਿਵੇਂ ਪਿਓ ਪੁੱਤ ਸਕੀਮਾਂ ਘੱਟਦੇ ਨੇ ਆ ਪਏ ਨੇ ਕੱਪੜੇ ਮੈਥੋਂ ਨਹੀਂ ਧੋਹੁੰਦੇ ਹੁਣ ਦਲਜੀਤ ਹੀ ਧੋਊ ਲਿਆ ਜਾ ਕੇ ਹੁਣ ਉਹ ਚੱਲ ਲਿਆ ਹੁਣ ਹੁਣ ਤਾਂ ਤੇਰੀ ਮਾਂ ਨੇ ਵੀ ਕਹਿਤਾ ਅੰਦਰੋਂ ਤਾਂ ਇਹ ਵੀ ਦੁਖੀ ਹੋਈ ਪਈ ਆ ਕੰਮ ਕਾਰ ਤੋਂ ਬਸ ਗਦੇ ਵਾਲੀ ਜੜੀ ਨਹੀਂ ਛੱਡਦੀ ਉੱਪਰੋਂ ਚੱਲ ਠੀਕ ਆ ਬਾਪੂ ਜੇ ਤੂੰ ਕਹਿੰਦਾ ਫਿਰ ਮੈਂ ਲਿਆਉਣਾ ਆ ਫਿਰ ਵੀ ਬੇਬੇ ਨੂੰ ਮਾੜਾ ਜਾ ਬੇਬੇ ਹੁਣ ਧਿਆਨ ਰੱਖੀ ਸਾਰੀ ਗੱਲ ਦਾ ਬਾਰ ਬਾਰ ਨਹੀਂ ਘਰ ਜੁੜਦੇ ਹੁੰਦੇ ਜੋ ਕੁਛ ਕਹਿਣਾ ਹੁੰਦਾ ਮੈਨੂੰ ਕਹਿ ਲਿਆ ਕਰ ਬੇ ਚੰਗਾ ਚੱਲ ਜਾਂਦਾ ਬਾਪੂ ਫਿਰ ਮੈਂ ਮੇਰੇ ਤਾਂ ਤੁਸੀਂ ਉਹੀ ਬੈਰ ਪੈ ਗਈ ਮੈਂ ਭਲਾ ਕਿਸੇ ਨੂੰ ਕੁਛ ਕਹਿੰਦੀ ਹਾਂ ਉਹ ਚੱਲ ਹੁਣ ਕੱਪੜੇ ਛੱਡ ਫਿਰ ਧੋ ਲਈ ਪਹਿਲਾਂ ਰੋਟੀ ਬਣਾ ਮੈਨੂੰ ਲੱਗੀ ਆ ਭੁੱਖ ਮੈਂ ਖੇਤ ਜਾਣਾ ਫਿਰ ਹਾਂ ਇੰਨੇ ਜੱਸਾ ਆਜੂਗਾ ਠੀਕ ਆ ਬਣਾਉਂਦੀ ਹਾਂ ਆ ਕੱਪੜੇ ਲੈ ਜਾ ਜਾ ਕੇ ਚੱਕ ਲੈਂਦੀ ਹਾਂ ਹੁਣ ਆਈ ਧਰਨ ਠਿਕਾਣੇ ਇਹ ਮੰਜੇ 'ਤੇ ਬੈਠੀ ਆਰਡਰ ਮਾਰੀ ਜਾਂਦੀ ਸੀ
दलजीत आ कर ला, दलजीत वो कर ला, हूँ लग्या पता ना तो कपड़े धोए जाने ना तो रोटी बने, हूँ झाक दिया फसी हुई गदड़ी मंगो। वो गोला आटा आटा हूँ दलजीत ऐदा किमें उदास बैठी रहूंगी, उठ पुत रोटी खा ले। नहीं बीबी मेरा नहीं जी करता रोटी नू। पुत रोटी नाल की वैर है, किन्ना चिर भुखी रहूगी। जे कहनी है मैं जस्से नू फोन कर दनी हाँ। ना बीबी कोई लोड़ नहीं, ऐवें उन्हां नू दसोंगे तकलीफ होगी बादू दी। ਇਹ ਕਿਵੇਂ ਆ ਗਏ? ਮਥੜੇ ਦਾ ਬੀਬੀ ਕਿਵੇਂ ਆ ਦਲਜੀਤ? ਠੀਕ ਆ, ਤੁਸੀਂ ਕਿਵੇਂ ਆ ਗਏ? ਲੈਣ ਆਇਆ ਮੈਂ ਤੈਨੂੰ। ਚੱਲ ਜਾ ਪੁੱਤ, ਤਿਆਰ ਹੋ ਜਾ ਉੱਠ ਕੇ। ਜੱਸੇ। ਹਾਂ ਬੀਬੀ। ਤੂੰ ਆਪਣੀ ਮੰਮੀ ਨੂੰ ਕਹੀਂ ਪੁੱਤ ਜਰਾ ਪਿਆਰ ਨਾਲ ਸਮਝਾ ਲਿਆ ਕਰੇ, ਇਹ ਨਿਆਣੀ ਹਲੇ ਉਹ ਤਾਂ ਸਮਝਦਾਰ ਆ, ਭੈਣ ਜੀ ਤਾਂ ਸਿਆਣੇ ਬਿਆਣੇ ਨੇ। ਬੀਬੀ ਮੈਂ ਤਾਂ ਬਥੇਰਾ ਕਹਿਣਾ ਉਹਨਾਂ ਨੂੰ, ਆ ਦਲਜੀਤ ਬੈਠੀ ਸਾਹਮਣੇ ਪੁੱਛ ਲਓ ਇਹਨੂੰ, ਉਹ ਬਾਪੂ ਵੀ ਬੜਾ ਸਮਝਾਉਂਦਾ ਹੈ ਪਰ ਉਹ ਸਮਝਦੀ ਹੋ ਨਹੀਂ, ਉਹ ਸਾਡੀ ਬੇਬੇ ਦਾ ਤਾਂ ਸੁਭਾਅ ਇਹੋ ਜਿਹਾ। ਪੁੱਤ ਆਪਣੀ ਮਾਂ ਨੂੰ ਕਹਿ ਥੋੜ੍ਹਾ ਜਿਹਾ ਨਰਮ ਰਿਹਾ ਕਰੇ, ਬਾਹਲਾ ਤੰਗ ਨਾ ਕਰਿਆ ਕਰੇ ਮੇਰੀ ਧੀ ਨੂੰ। ਉਹ ਕੀ ਕਰੀਏ ਬੀਬੀ, ਉਹਦਾ ਸੁਭਾਅ ਸ਼ੁਰੂ ਤੋਂ ਐਵੇਂ ਦਾ ਹੈ। ਨਹੀਂ ਪੁੱਛ ਲਓ ਦਲਜੀਤ ਨੂੰ, ਮੂੰਹ 'ਤੇ ਬੈਠੀ ਹੈ, ਬਾਪੂ ਵੀ ਬਥੇਰਾ ਸਮਝਾਉਂਦਾ ਹੈ, ਉਹ ਸਾਡੀ ਬੇਬੇ ਦਾ ਤਾਂ ਸੁਭਾਅ ਇਹੋ ਜਿਹਾ, ਉਹ ਤਾਂ ਕਈ ਵਾਰੀ ਮੈਨੂੰ ਤੇ ਬਾਪੂ ਨੂੰ ਵੀ ਬਹੁਤ ਕੁਝ ਬੋਲ ਜਾਂਦੀ ਆ। ਚਲੋ ਠੀਕ ਹੈ ਪੁੱਤ, ਖੁਸ਼ੀ ਖੁਸ਼ੀ ਆਪਦੇ ਘਰੇ ਜਾਓ, ਧੀਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਨਾ ਤਾਂ ਮਾਪਿਆਂ ਦੀਆਂ ਅੰਦਰ ਠੰਡੀਆਂ ਰਹਿੰਦੀਆਂ, ਰਲ ਮਿਲ ਕੇ ਰਿਹਾ ਕਰੋ ਪੁੱਤ, ਮਾੜਾ ਮੋਟਾ ਤਾਂ ਘਰਾਂ ਦੇ ਵਿੱਚ ਹੁੰਦਾ ਹੀ ਰਹਿੰਦਾ। ਦਲਜੀਤ ਜਾ ਤਿਆਰ ਹੋ ਜਾ ਪੁੱਤ, ਜੱਸਾ ਤੈਨੂੰ ਲੈਣ ਆਇਆ, ਜਾ ਮੇਰੀ ਧੀ, ਤੇਰਾ ਤਾਂ ਅਸਲੀ ਘਰ ਉਹੀ ਆ ਪੁੱਤ। ਚੰਗਾ ਬੀਬੀ। ਪੁੱਤ ਭੈਣ ਜੀ ਨੂੰ ਕਹੀਂ ਬਈ ਕੁੜੀ ਨਿਆਣੀ ਹਜੇ ਝਿੜਕਿਆ ਨਾ ਕਰੇ, ਜਿਹੜੀ ਗੱਲ ਕਹਿਣੀ ਉਹ ਪਿਆਰ ਨਾਲ ਕਹਿ ਲਿਆ ਕਰੇ। ਬੇਬੇ ਤੂੰ ਫਿਕਰ ਨਾ ਕਰ, ਮੈਂ ਸਾਰਾ ਕੁਝ ਆਪੇ ਠੀਕ ਕਰ ਦੇਣਾ, ਮੈਂ ਸਮਝਾ ਕੇ ਆਇਆ ਉਹਨਾਂ ਨੂੰ ਬਹੁਤ ਕੁਛ। ਚਲੋ ਚਲ ਠੀਕ ਹੈ ਬੀਬੀ। ਚੱਲ ਚੰਗਾ ਧੀਏ, ਪਿਆਰ ਨਾਲ ਰਿਹਾ ਕਰੋ ਪੁੱਤ, ਲੜਿਆ ਨਾ ਕਰੋ ਬਾਲ। ਚੰਗਾ ਬੀਬੀ, ਚੱਲਦੇ ਆ ਅਸੀਂ। ਜਿਉਂਦਾ ਰਹਿ, ਚੱਲ ਜੀ, ਧਿਆਨ ਰੱਖੀ ਪੁੱਤ। ਹੈ ਹਾਂ ਬੀਬੀ, ਫਿਕਰ ਨਾ ਕਰੇ ਕੋਈ। ਸਾਰਾ ਦਿਨ ਟੈਂ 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 ਕਰੀ ਜਾਂਦੀ ਆ। ਮੈਂ ਕੀ ਕਹਿਤਾ? ਸਤਿ ਸ਼੍ਰੀ ਅਕਾਲ ਬਾਪੂ ਜੀ। ਮੇਰੀ ਬਣਾ ਬਾਪੂ, ਸਤਿ ਸ਼੍ਰੀ ਅਕਾਲ ਮੇਰੀ ਬਣਾ ਬੀਬੀ। ਜਿਉਂਦੇ ਰਹੋ ਭਾਈ। ਜਿਉਂਦੀ ਰਹਿ ਪੁੱਤ। ਭਾਈ ਤੇਰੀ ਮਾਂ ਠੀਕ ਠਾਕ ਸੀ? ਹਾਂਜੀ ਬਾਪੂ ਜੀ, ਠੀਕ ਸੀ। ਹਾਂ ਚਲੋ ਵਧੀਆ। ਉਹ ਚੱਲ ਠੀਕ ਆ ਦਲਜੀਤ, ਖੇਤ ਨਾ ਮਸ਼ੀਨ ਲੱਗੀ ਆ, ਮੈਂ ਚੱਲਿਆ ਉੱਥੇ। ਬਾਪੂ ਤੂੰ ਜਾਣਾ? ਹਾਂ ਹਾਂ, ਆ ਗਏ ਮਸ਼ੀਨ ਵਾਲੇ? ਹਾਂ ਹਾਂ ਬਾਪੂ ਆ ਗਈ ਮਸ਼ੀਨ ਤਾਂ, ਉਹ ਫੋਨ ਕਰੀ ਜਾਂਦੇ ਨੇ। ਚੱਲ ਠੀਕ ਆ, ਮੈਂ ਵੀ ਚੱਲਦਾ। ਦਲਜੀਤ ਤੂੰ ਪੂਰਾ ਦਮ ਲੈ ਕੇ ਨਾ ਆ ਪੰਜ ਚਾਰ ਬੰਦੇ ਰੋਟੀ ਬਣਾ ਦੀ, ਮੈਂ ਆਪੇ ਆ ਕੇ ਲੈ ਜੂੰ, ਠੀਕ ਆ? ਉਹ ਚਲਾ ਬਾਪੂ, ਉਹ ਫੋਨ ਕਰੀ ਜਾਂਦੇ ਆ, ਉਹ ਕਿਤੇ ਹੋਰ ਨਾ ਬਾਈ। ਫੋਨ ਕਰ ਦਾਂਗੇ ਤੈਨੂੰ, ਚੱਲ ਬਾਈ ਟਰੈਕਟ ਕਰ ਲਓ ਫਟਾਫਟ। ਮੰਮੀ ਜੀ ਮੈਂ ਚਾਹ ਬਣਾਉਣ ਲੱਗੀ ਹਾਂ, ਤੁਸੀਂ ਪੀਓਗੇ? ਹਾਂ ਬਣਾ ਲਾ ਪਿੱਤ, ਪੀ ਲੂੰਗੀ। ਮੰਮੀ ਕੀ ਹੋ ਗਿਆ? ਹਾਏ ਮਰ ਗਈ, ਹਾਏ ਮੰਮੀ ਆਓ ਤੁਹਾਨੂੰ ਮੰਜੇ ਤੇ ਪਾ ਦਿੰਦੀ ਆ। ਮੰਮੀ ਜੀ ਤੁਸੀਂ ਪੈ ਜਾਓ ਮੰਜੇ ਤੇ, ਮੈਂ ਪਾਣੀ ਲੈ ਕੇ ਆਉਂਦੀ ਆ। ਮੰਮੀ ਮੰਮੀ ਉੱਠੋ ਪਾਣੀ ਪੀ ਲਓ, ਘਰੇ ਵੀ ਕੋਈ ਨਹੀਂ ਹੈਗਾ, ਮੈਂ ਹੀ ਡਾਕਟਰ ਨੂੰ ਫੋਨ ਕਰਦੀ ਹਾਂ। ਹੈਲੋ ਡਾਕਟਰ ਸਾਹਿਬ, ਮੈਂ ਜੱਸੇ ਦੇ ਘਰੋਂ ਬੋਲਦੀ ਹਾਂ, ਤੁਸੀਂ ਜਲਦੀ ਸਾਡੇ ਘਰ ਆ ਜਾਓ, ਮੇਰੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਵੀ ਘਰ ਨਹੀਂ ਹੈਗੇ, ਹੋ ਸਕਦਾ ਜਿੰਨਾ ਵੀ ਜਲਦੀ ਆ ਜਾਓ। ਚਲ ਠੀਕ ਹੈ, ਜੱਸੇ ਨੂੰ ਫੋਨ ਲਾਵਾਂ। ਹੈਲੋ
जस मम्मी नू पता नहीं की हो गया, तुसी जल्दी घर आ जाओ। हैं? मेनू लगदा ना दौरा पै गया मम्मी नू। ओ चल आउना आउना। हाँ आ जाओ। मम्मी मम्मी आ जाओ डॉक्टर साहब आ जाओ। आ देखियो मम्मी जी नू की हो गया। की हो गया माता नू? की होया डॉक्टर साहब? इहदा ना जी ब्लड बद गया। वधिया कीता तुसी मैनू टाइम उत्ते बुला लिया, नहीं इहदी अज जान जा सकदी सी। ओ की हो गया बेबे? की हो गया डॉक्टर साहब? की होया? बेबे दा ब्लड बद गया थी, हुण तां खतरे तो बाहर आ। तां मौके ते पानी पिलाता इन्हां ने, उहदे नाल थोड़ा कंट्रोल हो गया। जे टाइम ते पानी ना पिलाउंदे जां मैनू ना फोन करदे तां अज इहनां दा बचना मुश्किल सीगा। आ देख ला तेज कुरे, जे दलजीत मौके ते पानी ना पिलांदी ना तूं तां चढ़ गई दी गड्डी, पर तूं तां हमेशा सस ही रहना। ओ कदे नूंहां दीआं मावां बण के देखो, ओ जिहनूं रोज़ इन्ना माड़ा बोलदी थी उसने जान बचाई तेरी। अज मेथों गलती हो गई, मैनू माफ कर दी है। मैं तेनू इन्ना मंदा चंगा बोलिया फिर भी तू मैनू संभालिया। पुत अज तू मेरी जान बचाई है, अज तू मेरी नूह नहीं तू मेरी धी है, तू मेरी जान बचाई है। अज तो बाद तेनू कुछ नहीं कहती मैं। मम्मी जी मैं तो थोड़ी अज तक नूह बनी नहीं कदे, मैनू तो ऐ लगता सी भी मैं थोड़ी धी हाँ, मैं आपदी माँ ही समझिया सी थोनू। मैं तो कदे कोई फर्क ही नहीं रखिया सी। नाले माफ़ी ना मंगो, तुसी तो साढ़े तो वड्डे हो। कोई नहीं मैं तो थोड़ी किसी भी गल का कदे गुस्सा नहीं किया, वह तो माड़ा मोटा उ उत्त उत्तो बोल पैनी हाँ। चलो चंगा ही होया, तेरिया भी अखा खुल गई, तेनों भी पता लग गया भी नूहां ते धीआं च कोई फर्क नहीं हुंदा। मैं इहनू दवाई दे दिंदा, इहदे नाल बिल्कुल ठीक हो जू। हाँ जी दे दो दवाई। लै माता आ गोलियां ने कुछ, आ दे दो भाई इहनू। ठीक है डॉक्टर साहब। ठीक आ। ओए हुण तां नहीं खून पींदी बहू दा, तां खून पी पी के अपना ब्लड बधा लिया।